दोस्तों की हाल चाल ने, उम्मीदा सारे वधिया होंगे। मैं हैगा दयाकरन, तुसी देख रहे हो दयाकरन व्लॉग्स। जिवें कि असीं थोड़े वास्ते बहुत सारी इन्फॉर्मेशन लैके आउंदे रहिंदे आ, लाइक मॉडिफिकेशन, नवीं कार्स कि आ रही ने, ट्रैवल व्लॉग्स बहुत कुछ आता। अज फिर थोड़े वास्ते बहुत ही स्पैशल जिहा कंटेंट लैके हाजिर हाँ। असीं पहुंचे हाँ जी मंडी डब वाली, खान ब्रदर्स करके बाई हुई अपने बहुत फेमस ने, जिहड़े कि लो राइडर नूं स्पैशली वर्ल्ड वाइड फेमस ने इस टाइम आपां कह सकते हैं, क्योंकि बाई हुणा ने इदां दे काम कीते ने जिहड़े कोई इंडिया च नहीं करदा। पहले तो गल है वेलकम अगेन बाई, ठीक ठाक हो खान बाई? वधिया बाई, साडा थोड़ा जिहा हौली बोलदा, थोड़ा जिहा उच्ची मैं इहनूं कहूंगा बोले, क्योंकि हर वारी कंप्लेंट आउंदी है कि हौली बोलदा, थोड़ा लाउडली आपां बोलना, ठीक है? ते खान भाई, पहली तो गल मेरे व्यूवर्स नूं इह क्लीयर कर दो, बहुत सारे लोग नवे जुड़ गए होणगे, है ना, ते अपना की काम करदे आ, किस नाम नाल अपना गराज है ते किद्दां? अपना जी खान ब्रदर दे नां ते गराज है जी, मंडी डब वाली, ये हरियाणा पंजाब के बॉर्डर से पै जांदा गा। तो अपना मेन मकसद है लो रेटर के जीप के वैसे काम करते हैं, जीप के जी, जीप के हाइट वाली बना लो, लो बना लो, तो भावें जो आप अज जीप लैके आए राइट रोड तो वो बनवा लो, ठीक है, सारा कुछ बनाने बना बई बई ऑर्डर से ही है। हाँ, बना ऑर्डर से ही है, पहले ही गल क्लीयर कर दा कि लाइक रेडी स्टॉक नहीं अवेलेबिलिटी होंगी, तो बाकी वर्ल्ड वाइड किसी भी कंट्री से थोड़ा कोई विली जीप लाइक इदा की हॉट रोड या रोड रोड जिन्होंने कहने आप, मतलब काफ़ी नामों ना जाने जाता है, लाइक भी काफ़ी चीज़ों की इदा की मॉडिफिकेशन बाई करते रहते हैं, ठीक है। बाकी कितने भी शिपिंग हो, कि भी थोड़ा गड्डी चाहिए, सारा कुछ अवेलेबल होगा। अगले बने आप हम नंबर चलावे, तुम उत्तर कॉल कर सकते हो, ज़्यादा डिटेल ली, ज़्यादा इन्फॉर्मेशन ली बाई को सारी इन्फॉर्मेशन लै सकते हो। जिदा भी थोड़ा कोई जीप विली जीप या लो राइडर एयर सस्पेंशन वाली भी चाहिए होवे, वो भी थोड़ा इंट्रोड्यूस करेंगे। तो ये इंडिया की इकलौती तो फस्ट एक मैं मानता कि हॉट रोड इनू कह दिए या रोड रोड कह दिए, वो इन्होंने बनाई है। तो बाकी है फस्ट टाइम मैं भी अज चलाई है, तो लाइक मैनू इन्नी जबरदस्त पिकअप इन्हों के इंजन रखे की कुछ, तो बाकी पिछले होर भी गड्डिया खड़िया ने, तुम्हें वो भी डिटेल दवा, कुछ बाहर जाने वाली भी ने, तो वो कर दिया ब्लॉग शुरू, तो फिर तुम्हें बारे होर दस दें। आज खान भाई आप करिए शुरू। दोस्तों थोड़ा मैं वुडमा वैबसाइट पर दसना चाहता, ऑटोमोबाइल की स्पेयर पार्ट की कंपनी है, जिद्द कि बहुत वही कैटालॉग है, तुम छोटी गड्डी तो लैके वही गड्डी तक का स्पेयर पार्ट बाय कर सकते हो अपने घर बैठे। जस्ट थोड़ा उन्होंने एप्लीकेशन से जो वैबसाइट पर जाकर उन्होंने ऑप्शन खोल लेनी, उसी जी गड्डी का पार्ट चाहते हो अवेलेबल, थोड़ा उत्तर देख लेना भी है कि मॉडल है, की सिस्टम है, थोड़ा कि चाहिए, सारा उत्तर शो हो जाऊगा, तो उन्होंने ऑर्डर कर सकते हो बड़े ईजी तरीके, घर या थोड़े गराज भी यह चीज़ आ सकती है। तो वे थोड़ा प्राइस कंपेरिजन भी बहुत ज़्यादा मिल जाएंगे, क्योंकि इन्होंने को काफ़ी कंपनियों के छोटे छोटे वेंडर्स अवेलेबल ने, तो तुम उतो बाय कर सकते हो। जो थोड़ा पार्ट पसंद नहीं आता, तो इन वापस भी कर सकते हो विद इन 10 डेज, तो वो थोड़ी प्राइस वगैरह जी पैसे थोड़े अकाउंट वापस भी आ जाएंगे। तो iOS एंड्रॉयड से सारे कितने यह अवेलेबल है, तुम एप्लीकेशन डाउनलोड करके सर्विसिज लै सकते हो, तो बहुत ही वधिया, उम्मीद है तुम यहाँ फायदा लियोगे सारे। तो दोस्तों पहली तो गल है कि लाइक तुम इसकी लुक देख सकते हो सारी गड्डी की, इनू वैसे विलीज भी कहते हैं, पर यह विलीज नहीं हैगी, ये लुक लाइक विलीज है खान भाई। हाँ जी, ये लुक लाइक विलीज कह सकते, पर कि है भी ये जिदा मान लो तुम ये शैल जोड़ा है थोड़ा विली का रखा गया, पर इनू हॉल्ट रोड के नाम बाहरलिया कंट्रियां से जाने जाता, तो वैसे इनू रैट रोड भी कहते हैं, तो इस करके उस लुक के सारा कुछ ओके रिपोर्ट है। मैं इनू चला के वेख्या ऑलमोस्ट थल्यों निकलती है गड्डी, तो बहुत ही वधिया, बहुत ज़्यादा लो होंगी है, जमीन तो बहुत ही घट उच्ची होंगी है, तुम इतों गैस ला सकते हो, तो टायर वगैरह ये सारे सारे बाहर ने, तो ये अपने इंडिया सारों पहली गड्डी जी बाई खान ने बनाई है, ठीक है, खान ब्रदर्स ने मंडी डब वाली। खान भाई जिन्ना कि मैंने पता लगा ये कॉपियां वजनिया शुरू हो गई ने। हाँ जी, कॉपी बदनी शुरू हो गई जी, पहला इतू जी सेम डिटो कॉपी सेम चीज़ देख के वो बंदे ने भी कॉपी सेम की है, सेम कर लिया। पर भाई ये इस चीज़ माहिर है लो राइडर्स दे विच, क्योंकि इन्हें पहली एक एयर सस्पेंशन वाली भी बनाई सी, वो भी छाड़ी चंगी, तुसी प्यार दिता सी सारा कुछ, मैंने पता तुसी इस व्लॉग नूं भी दोगे। तो थोड़ा जिहा बदल आ, थोड़ी लाइट घट पै रही है क्योंकि अज मौसम सियालदार है। तो खान भाई पहली तो गल ये दसो भी लाइक ये रोड लीगल है? नहीं, वैसे रोड लीगर तो नहीं होंगी, पर फिर भी कस्टमर ने बनवाई है अपनी मर्जी ने, बनवाई है अपने शौक ने बनवाई है, ठीक है भाई, ये असी कोई गारंटी, पर फिर भी पेपर वर्क थोड़ा मिल जाएगा। महाराष्ट्र पुणे में जानी है। अच्छा, पुणे जानी है, अच्छा ठीक है। तो खान भाई एक गल हुण ये पहला क्लीयर करो भी ये किहड़ा लाइक ये इंजन किहड़ा रखिया, तो इनू की कीता होया? इहदे विच इंजन आपां टोयोटा 3C दा रखिया होया जी, ठीक है, 2400cc इंजन है जी टोयोटा दा। तो फ्रंट ते आपां सस्पेंशन लगाती स्कॉर्पियो दी, पहलां इहदे च बना के लगाई हुई सी सस्पेंशन असीं। तो ये देख सकते हो भाई, पहली तो गल आ भी साइड लुक थोड़ा दिखावा, थोड़ा आइडिया होर हो जाए कि लाइक गड्डी आम चैसी नालों बाहर है, तो पर चैसी के अंदर भी कह सकते बहुत नीवी है, इधरों भी तुम देख सकते हो
ਤੇ ਦੋਸਤੋ ਇਹ ਤੁਸੀਂ ਸਾਈਡ ਤੋਂ ਦੇਖੀ ਹੈ ਗੱਡੀ ਸਾਰੀ ਤੇ ਹੁਣ ਇਹਦੀ ਅਗਲੇ ਬੰਨਿਓ ਪਹਿਲਾਂ ਗੱਲ ਕਰ ਲਈਏ ਆਪਾਂ ਇਹ ਚੀਜ਼ ਜਿਹੜੀ ਹੈ ਜਮਾਂ ਹੀ ਇਹਦੀ ਬਾਹਰ ਹੈ ਟਾਇਰਸ ਠੀਕ ਹੈ ਬਟ ਜੇ ਤੁਹਾਨੂੰ ਲੱਗ ਰਿਹਾ ਕਿ ਇਹ 'ਚ ਹੁਣ ਮੈਨੂੰ ਲੱਗਦਾ ਵੀ ਖਰੇ ਖਾਨ ਚੈਸੀ ਵੀ ਲੰਬੀ ਕੀਤੀ ਹੈ ਫਿਰ ਹਾਂਜੀ ਚੈਸੀ ਨਹੀਂ ਲੰਬੀ ਨਹੀਂ ਕੱਟ ਹੀ ਨਹੀਂ ਕੀਤਾ ਨਾ ਤੇ ਚੈਸੀ ਓਡੀ ਰੱਖ ਦੇ ਕੋਈ ਕੱਟ ਨਹੀਂ ਕੀਤੀ ਬਾਕੀ ਜਿਹੜੇ ਇਹਨੂੰ ਆਪਾਂ ਬਾਕੀ ਅੱਗੋਂ ਵਧਾਈ ਵੀ ਹੈ ਚੈਸੀ ਨੂੰ ਅਸੀਂ ਠੀਕ ਇਹ ਬਾਈ ਤੁਸੀਂ ਦੇਖ ਸਕਦੇ ਹੋ ਸਸਪੈਂਸ਼ਨ ਫਿਰ ਨੂੰ ਕਿਹੜੀ ਯੂਜ਼ ਕੀਤੀ ਆਪਾਂ ਇਹ ਸਕੋਰਪੀ ਸਸਪੈਂਸ਼ਨ ਯੂਜ਼ ਕੀਤੀ ਹੈ ਅਸੀਂ ਸਕੋਰਪੀ ਉਹਦੇ ਡਿਸਕ ਬ੍ਰੇਕਸ ਇਹਦੇ ਅਗਲੇ ਬੰਨੇ ਵੀ ਹੈ ਤੇ ਪਿੱਛੇ ਡਰਮ ਨੇ ਹਾਂਜੀ ਪਿੱਛੇ ਡਰਮ ਪਿੱਛੇ ਡਰਮ ਨੇ ਅਗਲੇ ਬੰਨੇ ਡਿਸਕਾਂ ਯੂਜ਼ ਕੀਤੀਆਂ ਨੇ ਤੇ ਸਕੋਰਪੀ ਦੇ ਇਹਨੂੰ 에ਅਰ ਸਸਪੈਂਸ਼ਨ ਵੀ ਲੱਗ ਸਕਦੀ ਹੈ ਹਾਂਜੀ ਲੱਗ ਸਕਦੀ ਹੈ ਜੇ ਜਦੋਂ ਗੱਡੀ ਸਾਰੀ ਅਪ ਡਾਊਨ ਹੋਣੀ ਤੇ ਉਹ ਵੀ ਹੋ ਸਕਦੀ ਪਰ ਕਾਸਟ ਉੱਪਰ ਚੱਲ ਜੂਗੀ ਹਨਾ ਹਾਂਜੀ ਕਾਸਟ ਚਲੀ ਜਾਂਦੀ ਬਾਕੀ ਇੰਡੀਆ ਰੱਖਣੀ ਐਸੇ ਕਰਕੇ ਇਹਨੂੰ ਨਹੀਂ ਕੀਤਾ ਇਦਾਂ ਰਹਿ ਨਹੀਂ ਠੀਕ ਹੈ ਤੇ ਬਾਕੀ ਬਾਈ ਨੂੰ ਟਾਇਰ ਸਾਈਜ਼ ਵੀ ਕਿਹੜਾ ਪਾਇਆ ਖਾਨ ਬਾਈ ਇਹਨੂੰ 31 ਨੰਬਰ ਦਾ ਟਾਇਰ ਪਾਇਆ ਜਿਸੀ ਆਪਾਂ ਬਾਈ ਇਹ ਤੁਸੀਂ ਦੇਖ ਸਕਦੇ ਹੋ ਟਾਇਰ ਸਾਈਜ਼ ਠੀਕ ਹੈ ਸਾਰਾ ਇੱਥੇ ਲਿਖਿਆ ਹੋਇਆ 31 ਨੰਬਰ ਪਾਇਆ ਹੋਇਆ ਪਰ ਬਹੁਤ ਸੋਹਣਾ ਲੱਗਦਾ ਤੇ ਟਾਇਰ ਜਮਾਂ ਹੀ ਇਹਦੇ ਸ਼ੈਲ ਨਾਲੋਂ ਬਾਹਰ ਹੈ ਮਤਲਬ ਬੜੀ ਅਲੱਗ ਜੀ ਚੀਜ਼ ਹੈ ਤੇ ਇਹ ਸ਼ੌਂਕ ਨੂੰ ਹੀ ਚੱਲਣ ਵਾਲੀਆਂ ਚੀਜ਼ਾਂ ਨੇ ਲਾਈਕ ਤੁਸੀਂ ਡੇਲੀ ਯੂਜ਼ ਲਈ ਨਹੀਂ ਚਲਾ ਸਕਦੇ ਲਾਈਟਸ ਅਗਲੇ ਬਰੋ ਸਿੰਪਲ ਹੀ ਰੱਖੀ ਗਈ ਹੈ ਸਾਰੀ ਤੇ ਖਾਨ ਇਹਦੇ ਵਿੱਚ ਕੁਛ ਨਹੀਂ ਗਾ ਇੱਥੇ ਖਾਲੀ ਹੈ ਨਹੀਂ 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 ਇਹਦੇ ਵਿੱਚ ਨੀਚੇ ਬੈਟਰੀ ਰੱਖੀ ਹੋਈ ਇਹਦੀ ਸਾਰਾ ਕੁਛ ਅੱਛਾ ਨੀਚੇ ਦੇ ਹੋਰ ਨਾ ਪ੍ਰੈਸ਼ਰ ਵਾਲੇ ਆਹ ਦਾ ਟੈਂਕ ਬਣਾਇਆ ਬੈਂਪਰ ਵੀ ਬਣ ਗਿਆ ਤਾਂ ਟੈਂਕ ਵੀ ਬਣਾ ਦਿੱਤਾ ਟੈਂਕ ਵੀ ਵਾਲਾ ਸਾਰਾ ਕੁਝ ਕੀਤਾ ਇਹ ਹਵਾ ਵਾਲਾ ਟੈਂਕ ਵੀ ਬਣਾਤਾ ਤੇ ਬੈਂਪਰ ਵੀ ਦੇਖ ਠੀਕ ਹੈ ਇਹ ਬਾਈ ਅਗਲੇ ਬੰਨੇ ਤੁਸੀਂ ਦੇਖਦੇ ਐਲਈਡੀ ਲਾਈਟਸ ਇਹਨੂੰ ਲਵਾਈਆਂ ਨੇ ਗ੍ਰਿਲ ਲੱਗੀ ਹੈ ਆਪਾਂ ਇੰਜਨ ਵੀ ਇਹਦਾ ਖਾਨ ਬਾਈ ਦਿਖਾ ਦਈਏ ਵੈਸੇ ਸਾਈਡ ਤੋਂ ਵੀ ਇਧਰੋਂ ਦਿਖਦਾ ਸਾਰਾ ਇੰਜਨ ਇਹਦਾ ਤੇ ਇਹ ਬਹੁਤ ਹੀ ਸੋਹਣੀ ਰਾਤ ਨੂੰ ਜਿਹੜੀ ਇਹਦੀ ਲੁੱਕ ਹੋਰ ਬੜੀ ਜ਼ਬਰਦਸਤ ਆਉਂਦੀ ਹੈ ਇਹ ਖੁੱਲ ਗਿਆ ਬਾਈ ਹੁਣ ਇਹਦਾ ਬੋਨਟ ਆਪਾਂ ਲਾਈਕ ਇਥੋਂ ਚੱਕਦੇ ਆ ਇਹ ਸਾਰਾ ਇਹਦਾ ਇੰਜਨ ਆ ਜਾਂਦਾ ਬਈ ਖਾਨੇ ਕਿਹੜਾ ਇੰਜਨ ਰੱਖਿਆ ਇਹਦੇ ਚ ਟੋਇਟਾ 3C ਇੰਜਨ ਰੱਖਿਆ ਜੀ ਬਈ ਇਹ ਟੋਇਟਾ 3C ਇੰਜਨ ਆ ਇਹਦੇ ਵਿੱਚ ਸਾਰਾ ਰੇਡੀਏਟਰ ਵਗੈਰਾ ਨਵਾਂ ਬੈਟਰੀ ਉੱਥੇ ਚੱਲ ਗਈ ਹੁਣ ਉਹ ਵੀ ਨਵੀਂ ਹੋਣੀ ਆ ਬ੍ਰੇਕ ਬਰੂਕ ਸਾਰਾ ਕੁਝ ਓਕੇ ਕਰਕੇ ਰੱਖਿਆ ਹੁੰਦਾ ਤੇ ਇਹ ਤਾਂ ਹੀ ਟੋਇਟਾ ਕਰਕੇ ਇਹਨਾਂ ਨਿਕਲ ਰਿਹਾ ਸੀ ਥੱਲੇ ਹਨਾ ਸ਼ੁਕਰ ਵੀ ਪ੍ਰੋਪਰ ਜਦਾਂ ਵੱਜਣ ਦੀ ਸੀ ਇਹ ਮਤਲਬ ਵਧੀਆ ਚੀਜ਼ ਹੈ ਲੋਅਰ ਰੇਟਡ ਵੀ ਜੀਪ ਬਣਦੀ ਆ ਤਾਂ ਮਤਲਬ ਵੀ ਉਹਦੇ ਵਿੱਚ ਟੋਇਟਾ ਹੀ ਜ਼ਿਆਦਾ ਕਾਮਯਾਬ ਰਹਿੰਦਾ ਸੀ ਟੋਇਟਾ ਰਹਿੰਦਾ ਅੱਛਾ ਤੇ ਡੀਜ਼ਲ ਦੂਜੇ ਇੰਜਨ ਨਹੀਂ ਵਾਰਾ ਖਾਂਦੇ ਪੈਟਰੋਲ ਵਗੈਰਾ ਜਾਂ ਦੂਜਾ ਪੈਟਰੋਲ ਵੀ ਚੱਲ ਜਾਂਦਾ ਵੈਸੇ ਪਰ ਇੰਜਨ ਸਾਈਲੈਂਟ ਵਿੱਚ ਵਧੀਆ ਰਹਿੰਦਾ ਗੱਲ ਜ਼ਿਆਦਾ ਵਧੀਆ ਰਹਿੰਦਾ ਠੀਕ ਹੈ ਚਲੋ ਇਹਨੂੰ ਆਪਾਂ ਬੰਦ ਕਰ ਦਿੰਦੇ ਆ ਤੇ ਵੈਸੇ ਖਾਨ ਬਾਈ ਕੋ ਬਲੈਰੋ ਵਗੈਰਾ ਕੋਈ ਇੰਜਨ ਰੱਖ ਸਕਦੇ ਦੂਸਰਾ ਵੀ ਹਾਈਟ ਵਾਲੀ ਗੱਡੀ ਚੱਲ ਜਾਂਦੀ ਠੀਕ ਹੈ ਬਾਕੀ ਇਹ ਬਾਈ ਪਹਿਲਾਂ ਦੀ ਵੈਸੇ ਤਿਆਰ ਹੋ ਗਈ ਸੀ ਤੇ ਜਸਟ ਕੰਪਲੀਟ ਨਹੀਂ ਹੋਈ ਸੀ ਤੇ ਇਸ ਕਰਕੇ ਵਲੌਗ ਲੇਟ ਸੀ ਸ਼ੀਸ਼ਾ ਦਾ ਫੋਲਡਿੰਗ ਹੋ ਜਾਂਦਾ ਸ਼ੀਸ਼ੇ ਦੇ ਸਟਾਈਲ ਖਾਨ ਬਾਈ ਦੇ ਵੈਸੇ ਵੀ ਡਿਵੈਲਪ ਕੀਤੇ ਹੋਏ ਨੇ ਤੇ ਲਾਈਕ ਚਲੋ ਕੋਈ ਨਹੀਂ ਰਹਿਣ ਦੋ ਖਾਨ ਬਾਈ ਆਪਾਂ ਇੱਧਰ ਰਹਿਣ ਦੋ ਤਾਂ ਸੋਹਣੀ ਲੱਗ ਰਹੀ ਹੈ ਮੈਨੂੰ ਵੀ ਤੇ ਸ਼ੀਸ਼ਾ ਵੀ ਦੂਜਾ ਵੀ ਨਾਲ ਦੇਣਾ ਆਪਾਂ ਦੇ ਕੰਟੇ ਦੇਣਾ ਠੀਕ ਹੈ ਤੇ ਇਹ ਇਹਦਾ ਸਾਈਡ ਇਧਰੋਂ ਤੁਸੀਂ ਦੇਖ ਸਕਦੇ ਹੋ ਕਿ ਰਾਈਟ ਹੈਂਡ ਡਰਾਈਵ ਹੈ ਕਿਉਂਕਿ ਇੰਡੀਆ 'ਚ ਹੀ ਰਹਿ ਜਾਣੀ ਹੈ ਬਾਹਰ ਅੰਦਰ ਕਿਸੇ ਨੂੰ ਚਾਹੀਦੀ ਤਾਂ ਲੈਫਟ ਵੀ ਮੰਗਾ ਸਕਦੇ ਹੋ ਤੇ ਬ੍ਰੇਕ ਸਿਸਟਮ ਵਗੈਰਾ ਸਾਰਾ ਪਾਵਰ ਬ੍ਰੇਕਸ ਨੇ ਪਾਵਰ ਸਟੀਅਰਿੰਗ ਆ 5 ਸਪੀਡ ਦਾ ਗੇਅਰ ਲੀਵਰ ਹੈ ਠੀਕ ਹੈ ਗੇਅਰ ਹੈ ਇਹਦੇ ਮੀਟਰਸ ਵਗੈਰਾ ਵੇਖ ਸਕਦੇ ਹੋ ਸਵਿਚਸ ਲੱਗੇ ਹੋਏ ਨੇ ਤੇ ਇਹ ਪਿਛਲੇ ਬੰਨੇ ਪੂਰਾ ਐਂਪ ਸਿਸਟਮ ਹੀ ਲਾਤਾ ਹਾਂਜੀ ਐਂਪ ਸਿਸਟਮ ਹੈ ਸਾਰਾ ਇਹਦੇ ਵਿੱਚ ਸਾਰੀ ਜਗ੍ਹਾ 'ਚ ਹੀ ਠੀਕ ਹੈ ਇਹ ਸੀਟਸ ਇਹਦੀਆਂ ਥੋੜ੍ਹੀਆਂ ਛੋਟੀਆਂ ਰੱਖੀਆਂ ਗਈਆਂ ਨੇ ਲਾਈਕ ਜਿਹੜੀਆਂ ਕਸਟਮ ਕੀਤੀਆਂ ਅੱਜ ਕੱਲ੍ਹ ਇਹਨਾਂ ਨੇ ਬੈਲਟਾਂ ਵਗੈਰਾ ਵੀ ਇੱਥੇ ਲੱਗਣਗੀਆਂ ਟੋਟਲ ਦਈ ਇਹਦੀ ਹੁੱਡ ਵਗੈਰਾ ਵੀ ਸਾਰੀ ਬਣ ਜੂਗੀ ਹਾਂਜੀ ਹਾਂ ਸਾਰਾ ਕੁਝ ਕੰਪਲੀਟ ਹੈਗਾ ਇਹਦਾ ਸਾਰਾ ਕੁਝ ਹੋ ਜੂਗਾ ਠੀਕ ਹੈ ਜਿਵੇਂ ਆਪਾਂ ਲੋਅਰ ਰੇਟ ਤੇ ਛੱਤ ਲਾਉਣੇ ਸੇਮ ਚੀਜ਼ ਸੇਮ ਹੋ ਜਿੱਦਾਂ ਇਹ ਗੱਡੀਆਂ ਦੇ ਆ ਹਾਂ ਜਿਵੇਂ ਕਿ ਇਹਨਾਂ ਦੇ ਲੱਗੀ ਠੀਕ ਹੈ ਇਦਾਂ ਬਣ ਜੂਗੀ ਠੀਕ ਹੈ ਤੇ ਇਹ ਵੀ ਚੀਜ਼ ਹੈਗੀ ਹੈ ਬਈ ਜਸਟ ਓਪਨ ਇਦਾਂ ਜ਼ਿਆਦਾ ਸੋਹਣੀ ਲੱਗਦੀ ਹੈ ਤੇ ਪਿਛਲੇ ਬੰਨੇ ਸਿੰਪਲ ਰੱਖੀ ਗਈ ਹੈ ਤੇ ਮੈਨੂੰ ਬੜੀ ਕਲਾਸਿਕ ਜੀ ਲੱਗੀ ਹੋਇਆ ਨਾ ਕਿ ਬੜੀ ਸਿੰਪਲ ਜੀ ਬੜੀ ਸੋਹਣੀ ਹੈ ਕਸਟਮਰ ਦਾ ਸ਼ੌਂਕ ਹੀ ਸੀ ਹੈਗੀ ਜ਼ਿਆਦਾ ਮੋਡੀਫਿਕੇਸ਼ਨ ਜ਼ਿਆਦਾ ਨਹੀਂ ਕਰਨੀ ਲੇਕਿਨ ਸਿੰਪਲ ਰੱਖਣਾ ਠੀਕ ਹੈ ਤੇ ਬਾਕੀ ਬਈ ਟਾਇਰ ਦਾ ਪ੍ਰੋਪਰ ਬਾਹਰ ਆਉਂਦਾ ਹੈ ਸਾਰਾ ਠੀਕ ਹੈ ਤੇ ਇਹ ਪਿੱਛੇ ਵੀ ਇਹਦੇ ਲੋਏ ਦਿੱਤਾ ਗਿਆ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਮੀਂਹ ਵਾਲਾ ਮੌਸਮ ਹੈ ਸ਼ਾਇਦ ਮੀਂਹ ਨਾ ਆ ਜਾਏ ਆਪਾਂ 6-6 ਦੀ ਖਤਮ ਕਰ ਲਈਏ ਤੇ ਇਹ ਸਾਰੀ ਮੈਟਿੰਗ ਵਗੈਰਾ ਹੋਈ ਹੈ ਇਹਦੀ ਇਧਰੋਂ ਦੀ ਲੁੱਕਾਂ ਦੀ ਖਾਨ ਬਾਈ ਫਿਰ ਮੈਨੂੰ ਇਹ ਦੱਸੋ ਵੀ ਇਹਨੂੰ ਬਣਾਉਣ ਲੱਗਿਆ ਤੁਹਾਨੂੰ ਕਿੰਨਾ ਕੁ ਟਾਈਮ ਲੱਗਿਆ ਇਹਨੂੰ ਬਣਾਉਣ ਲੱਗੇ ਵੈਸੇ ਟਾਈਮ ਕਾਫੀ ਹੋ ਗਿਆ ਜੀ ਪਰ ਪਹਿਲੀ ਵਾਰ ਚੀਜ਼ ਬਣੀ ਸੀਗੀ ਠੀਕ ਹੂੰ ਵੈਸੇ 3-4 ਕੁ ਮਹੀਨੇ ਲਾ ਦਿੰਦੇ 4 ਮਹੀਨੇ ਲੱਗ ਜਾਂਦੇ ਤੇ ਕੀ ਕਾਸਟਿੰਗ ਇਹਦੀ ਆਈਡੀਆ ਇੱਕ ਅੰਦਾਜ਼ਾ ਇਹਦੀ ਕਾਸਟ ਕੀ ਮੰਨ ਕੇ ਚੱਲੋ ਕੋਈ 6-7 ਲੱਖ ਰੁਪਏ ਕਾਸਟ ਹੀ ਬਣ ਆ ਜਾਂਦੀ ਹੈ ਡੀਜ਼ਲ ਸੇਮ ਗੱਡੀ ਦਾ ਤਿਆਰ ਹੋਣੀ ਹੈ ਤੇ ਹੁਣ ਆਪਾਂ ਥੋੜਾ ਛੇਤੀ ਵੀ ਕਰਕੇ ਦੇ ਸਕਦੇ ਹਾਂ ਤਿਆਰ ਹਾਂ ਛੇਤੀ ਵੀ ਕਰਕੇ ਦੇ ਸਕਦੇ ਹੁਣ ਆਪਾਂ ਨੂੰ ਆ ਸਾਰਾ ਕਰ ਲੈਣਾ ਠੀਕ ਹੈ 1 ਮਿੰਟ ਆ ਗਿਆ ਪੂਰਾ ਛੇਤੀ ਹੋ ਸਕਦਾ ਠੀਕ ਹੈ ਤੇ ਇਹ ਬਾਈ ਇਹ ਗੱਡੀ ਡਿਟੇਲ ਸੀਗੀ ਜ਼ਿਆਦਾ ਇਨਕੁਆਇਰੀ ਤੁਹਾਡੇ ਨੰਬਰ ਚੱਲ ਰਿਹਾ ਤੁਸੀਂ ਕਾਲ ਕਰ ਲਓ ਹੁਣ ਇੱਕ ਤੁਹਾਨੂੰ ਹੋਰ ਸਪੈਸ਼ਲ ਚੀਜ਼ ਦਿਖਾਉਣਾ ਜਿਹੜੀ ਲਾਈਕ ਇਹ ਵੀ ਇਹਨਾਂ ਨੇ ਤਿਆਰ ਕੀਤੀ ਹੈ ਤੇ ਖਾਨ ਬਾਈ ਇਹਨੂੰ ਫਿਰ ਕਿਹੜਾ ਮਾਡਲ ਕਹਿੰਦੇ ਵੈਸੇ ਬਾਈ ਮੀਂਹ ਆ ਗਿਆ 6-6 ਦੀ ਮਕਾਉਂਦੇ ਆ ਤੇ ਇਹ ਆਪਣਾ ਪਹਿਲਾਂ ਇੱਕ ਕਲਾਸਿਕ ਮਾਡਲ ਸੀ ਉਸ ਤੋਂ ਮਤਲਬ ਚੁਆਇਸ ਜ਼ਿਆਦਾ ਵਧੀਆ ਇਸ ਗ੍ਰਿਲ ਦੀ ਠੀਕ ਹੈ ਉਹ ਆਪਣਾ ਗ੍ਰੀਨ ਕਲਰ ਦਾ ਬਿਹਾਰ ਵਾਲੀ ਦਾ ਅੱਛਾ ਉਹਦੇ ਤੋਂ ਆਇਆ ਇਹ ਸਾਰਾ ਜ਼ਿਆਦਾਤਰ ਉਹੀ ਚੀਜ਼ ਲੁੱਕ ਬਣ ਰਹੀ ਹੈ ਠੀਕ ਹੈ ਤੇ ਬਾਈ ਤੁਸੀਂ ਦੇਖ ਸਕਦੇ ਹੋ ਇਹ ਵੀ ਕੁਝ ਚੀਜ਼ਾਂ ਨੇ ਕਲਰ ਇਹਨੂੰ ਬਹੁਤ ਸੋਹਣਾ ਇਹਨਾਂ ਨੇ ਕਰਿਆ ਹੋਇਆ ਇਹ 2K
ਇਹ 22 ਇੰਚ ਲਾਈ ਵੀ ਲਈ ਜਾਂਦਾ 22 ਇੰਚ ਪਾਏ ਨੇ ਬਾਈ ਤੁਸੀਂ ਦੇਖਿਆ ਕਾਫੀ ਟ੍ਰੈਂਡ 'ਚ ਇਹ ਲੋਏ ਆ ਇਸ ਟਾਈਮ ਅਤੇ ਇਹ ਮਿਲ ਵੀ ਜਾਂਦੇ ਨੇ ਲਾਈਕ ਤੁਸੀਂ ਕਿੱਦਾਂ ਦਾ ਵੀ ਡਿਜ਼ਾਈਨ ਚਾਹੋ ਤੁਸੀਂ ਕਹਿ ਕੇ ਪਵਾ ਸਕਦੇ ਕਿੰਨੇ ਇੰਚ ਚਾਹੀਦੇ ਉਹ ਵੀ ਆਪਾਂ ਦੱਸ ਸਕਦੇ ਹਾਂ ਨਾ ਉਹ 'ਚ ਕੋਈ ਇਸ਼ੂ ਨਹੀਂ ਹੈਗਾ ਅਤੇ ਫਰੰਟ ਤੋਂ ਇਹਦੀ ਇਹ ਸਾਰੀ ਲੁੱਕ ਆਉਂਦੀ ਹੈ ਬੰਪਰ ਜਿਹੜਾ ਦਾ ਜਿੱਦਾਂ ਦਾ ਅਗਲੇ ਨੇ ਕਿਹਾ ਸੀ ਬਾਈ ਹੁਣਾਂ ਜਿਨ੍ਹਾਂ ਦੀ ਜੀਪ ਉਹਨਾਂ ਨੇ ਉੱਦਾਂ ਦਾ ਬਣਾ ਕੇ ਦਿੱਤਾ ਬਾਰ ਲੱਗੀ ਹੈ ਲਾਈਟਸ ਲੱਗੀਆਂ ਨੇ LED ਵਗੈਰਾ ਅਤੇ ਹੈਵੀ ਲੱਗਿਆ ਅਤੇ ਇਹਦਾ ਕਲਰ ਵਗੈਰਾ ਵੀ ਕਾਫੀ ਥੋੜ੍ਹਾ ਵਧੀਆ ਹੈ ਥੋੜ੍ਹੀ ਧੁੱਪ ਹੁੰਦੀ ਤਾਂ ਹੋਰ ਸ਼ਾਈਨ ਕਰਦਾ ਅੱਜ ਥੋੜ੍ਹਾ ਮੌਸਮ ਉੱਦਾਂ ਦਾ ਹੈ ਅਤੇ ਇਹਨੂੰ ਲਾਈਕ ਆਪਾਂ ਅਗਲੇ ਬਾਰੇ ਡਿਸਕਾਂ ਹੀ ਅੱਜ ਕੱਲ੍ਹ ਕਰਤੀਆਂ ਖਾਣ ਵੀ ਇੱਕ ਚੀਜ਼ ਇਹ ਕਲੀਅਰ ਕਰਿਓ ਮੈਂ ਮੋਸਟਲੀ ਵੇਖਣਾ ਇਹਦਾ ਲਾਈਕ ਆਪਣੇ ਜੀਪਾਂ ਨੇ ਅੱਜ ਕੱਲ੍ਹ ਪਹਿਲੀਆਂ ਜੀਪਾਂ ਵਾਲਾ ਕੰਮ ਖਤਮ ਹੋ ਗਿਆ ਜਿਹੜੇ ਬ੍ਰੇਕ ਸਿਸਟਮ ਕਹਿੰਦੇ ਵੀ ਐਵੇਂ ਜਿਹਾ ਹੁੰਦਾ ਜਾਂ ਕੁਛ ਵੀ ਹੁੰਦਾ ਉਹ ਖਤਮ ਹੋ ਗਏ ਸਾਰਾ ਕੁਝ ਹੁਣ ਡਿਕਸ ਆ ਗਏ ਸਾਰੇ ਬਲੈਰੋ ਦਾ ਸਮਾਨ ਹੀ ਪੈਂਦਾ ਸਾਰੀ ਗੱਡੀ ਵਿੱਚ ਸਰ ਉਹੀ ਪਾਈ ਜਾਂਦੇ ਪਿਛਲਾ ਹਿੱਸਾ ਵੀ ਬਲੈਰੋ ਦਾ ਫਰੰਟ ਵਾਲਾ ਵੀ ਬਲੈਰੋ ਦਾ ਉਹ ਸਾਰਾ ਆਮ ਨਾਰਮਲ ਜਿਹਾ ਸਮਾਨ ਬਣ ਕੇ ਹੈਗਾ ਕਿ ਸਾਰਾ ਵਧੀਆ ਮਿਲਦਾ ਸਮਾਨ ਸਾਰਾ ਮਿਲ ਜਾਂਦਾ ਅੱਛਾ ਮਤਲਬ ਕੋਈ ਰੱਟਾ ਰੋਲਾ ਪਹਿਲੀਆਂ ਲੰਦੀ ਆ ਬਸ ਵੇਖਣ ਨੂੰ ਉਹ ਵਿਲੀਜ਼ ਲੱਗਣੀ ਆ ਪਰ ਹੁੰਦੀ ਨਹੀਂ ਨਾ ਨਾ ਕੋਈ ਜ਼ਿਆਦਾ ਪਹਿਲਾਂ ਦਾ ਜਗਾੜ ਆਵਾਜ਼ ਨਹੀਂ ਰਹਿ ਗਿਆ ਇਹਦੇ ਵਿੱਚ ਓਕੇ ਸਾਰਾ ਹੁਣ ਨਾਰਮਲ ਬਲੈਰੋ ਦੇ ਸਮਾਨ ਇਹਦੇ ਵਿੱਚ ਪੈਂਦਾ ਹੈਗਾ ਡੇਲੀ ਪਰਪਸ ਲਈ ਵੀ ਯੂਜ਼ ਕਰ ਸਕਦੇ ਆ ਕੋਈ ਇਸ਼ੂ ਨਹੀਂ ਹੈਗਾ ਇਸ਼ੂ ਨਹੀਂ ਹੈਗਾ ਠੀਕ ਤੇ ਇਹ ਚ ਇੰਜਨ ਕਿਹੜਾ ਰੱਖਿਆ ਫੇ ਖਾਨ ਬਾਈ ਇਹ ਟੋਇਟਾ 3 ਸੀ ਇੰਜਨ ਆ ਇਹ ਚ ਵੀ 3 ਸੀ ਆ ਦਿਖਾ ਸਕਦੇ ਆ 4x4 ਗੱਡੀ ਕੀਤੀ ਹੈ ਅੱਛਾ 4x4 ਕੀਤੀ ਹੈ ਬਾਈ ਅੰਦਰੋਂ ਸਾਰੀ ਇਹਦੀ ਮੈਂ ਕੀਤੀ ਹੋਈ ਹੈ ਲਾਈਕ ਤੁਸੀਂ ਦੇਖ ਸਕਦੇ ਹੋ ਕਾਫੀ ਬੋਨਟ ਇਹਦਾ ਭਾਰਾ ਹੈ ਵੈਸੇ ਕੋਈ ਨਹੀਂ ਰਹਿੰਦਾ ਖਾਨ ਬਾਈ ਤੇ ਕਾਫੀ ਮੋਰ ਨਾਲ ਦੀ ਤੇ ਇਹਨੂੰ ਲਾਈਕ ਸਾਰੀ ਉਹ ਲੱਗੀ ਹੋਈ ਹੈ ਆਪਣੇ ਡੈਂਪਿੰਗ ਸ਼ੀਟਸ ਲੱਗੀਆਂ ਹੋਈਆਂ ਨੇ ਇਹ ਇੰਜਨ ਤੁਸੀਂ ਸਾਰਾ ਦੇਖ ਸਕਦੇ ਹੋ ਬੈਟਰੀ ਨਵੀਂ MR ਆਉਂਦੀ ਹੈ ਰੇਡੀਏਟਰ ਵਗੈਰਾ ਵੀ ਸਾਰਾ ਲੱਗਿਆ ਸਾਰਾ ਇੰਜਨ ਵਗੈਰਾ ਓਵਰਆਲ ਕਰਕੇ ਰੱਖਿਆ ਹੁੰਦਾ ਇਹ ਨਵਾਂ ਨਹੀਂ ਹੁੰਦਾ ਬ੍ਰਾਂਡ ਨਿਊ ਇੰਜਨ ਨਹੀਂ ਹੁੰਦੇ ਪਹਿਲਾਂ ਹੀ ਕਲੀਅਰ ਕਰਦਾ ਖਾਨ ਤੋਂ ਬਿਨਾਂ ਹੀ ਤੇ ਖਾਨ ਇਹ ਕਾਫੀ ਵਧੀਆ ਹੈ ਨਾ ਵੀ ਇੰਜਨ ਇਹ ਇਜ਼ੀਲੀ ਮਿਲ ਜਾਂਦੇ ਆ ਹਾਂ ਹਾਂ ਤੇ ਪੈਟਰੋਲ ਵੀ ਰੱਖ ਲਈਦਾ ਕੋਈ ਨਹੀਂ ਕਰਦਾ ਹਾਂਜੀ ਪੈਟਰੋਲ ਵੀ ਰੱਖ ਦੀਦਾ ਇੰਜਨ ਤੇ ਭਾਵੇਂ ਮਹਿੰਦਰਾ ਵਾਲਾ ਰਖਾ ਲਓ ਹੈ ਨਾ ਕੋਈ ਵੀ ਮਹਿੰਦਰਾ ਰਖਵਾ ਲਓ ਪੈਟਰੋਲ ਰਖਾ ਡੀਜ਼ਲ ਰਖਾ ਉਹ ਥੋੜਾ ਜਿਹਾ ਫਰਕ ਪ੍ਰਾਈਸ ਦਾ ਪਊਗਾ ਹਾਂ ਪ੍ਰਾਈਸ ਦਾ ਫਰਕ ਪੈਂਦਾ ਜੀ ਠੀਕ ਹੈ ਬਾਕੀ ਬਈ ਦਾ ਸ਼ੀਸ਼ਾ ਵੇਖ ਸਕਦੇ ਤੁਸੀਂ ਇਹਦਾ ਸਿੰਗਲ ਸ਼ੀਸ਼ਾ ਸਾਰਾ ਵਿੱਚ ਕੱਟ ਵਾਲਾ ਵੀ ਆਉਂਦਾ ਹੁੰਦਾ ਇੱਕ ਹੋਰ ਡਿਜ਼ਾਈਨ ਵੀ ਆਉਂਦਾ ਤੁਸੀਂ ਜਿੱਦਾਂ ਦਾ ਚਾਹੋ ਰਖਾ ਸਕਦੇ ਹੋ ਜੀਪ ਦਾ ਲੋਗੋ ਲੱਗਿਆ ਠੀਕ ਹੈ ਸਾਰੀ ਇਹਦੀ ਇਹ ਸਾਈਡ ਲੁੱਕ ਆ ਜਾਂਦੀ ਹੈ ਗੱਡੀ ਦੀ ਤੇ ਕਾਫੀ ਸੋਹਣੀ ਲੁੱਕ ਹੈ ਜ਼ਮੀਨ ਤੋਂ ਉੱਚੀ ਵੀ ਲੱਗ ਰਹੀ ਹੈ ਮੈਨੂੰ ਥੋੜੀ ਜਿਹੀ ਹਾਂਜੀ ਇਹ 4x4 ਹੈ ਜੀਪ ਇਹ ਤਾਂ ਕਰਕੇ ਇਹਨੂੰ ਹਾਈਟ ਰੱਖੀ ਜੀਪ ਦੀ ਹਾਈਟ ਰੱਖੀ ਆ ਠੀਕ ਹੈ ਤੇ ਇਹਦੇ ਫੁੱਟ ਰੈਸਟ ਵੀ ਥੋੜੇ ਅਲੱਗ ਤਰੀਕੇ ਨਾਲ ਬਣੇ ਨੇ ਸੀਟਾਂ ਦੇ ਵੀ ਥੋੜੀਆਂ ਐਡਜਸਟੇਬਲ ਰੱਖੀਆਂ ਨੇ ਗੱਡੀ ਵਾਲੀਆਂ ਕਾਰ ਵਾਲੀਆਂ ਸੀਟਾਂ ਨੇ ਬਾਈ ਤੁਸੀਂ ਦੇਖ ਸਕਦੇ ਹੋ ਤੇ ਮੈਟਿੰਗ ਵਗੈਰਾ ਸਾਰੀ ਇਹਦੀ ਹੋਈ ਹੈ ਅੰਦਰ ਇੱਕ ਖਾਸ ਚੀਜ਼ ਦੱਸਦਾ ਕਿ ਬਲੋਅਰ ਵੀ ਤੁਸੀਂ ਦੇਖ ਸਕਦੇ ਇਹਦੇ ਵਿੱਚ ਲਾਇਆ ਹੀਟਰ ਵੀ ਲਾਇਆ ਬਾਈ ਖਾਨ ਹਾਂਜੀ ਹੀਟਰ ਲੱਗਿਆ ਹੋਈ ਹੈ ਹੀਟਰ ਲੱਗਿਆ ਹੋਇਆ ਜੀ ਹੀਟਰ AC ਸਾਰਾ ਕੁਝ ਲੱਗਿਆ ਹਾਂ AC ਵੀ ਸਾਰਾ ਕੁਝ ਨਹੀਂ AC ਨਹੀਂ ਲਾਇਆਗਾ ਹੀਟਰ ਹੀ ਲਾਇਆ ਅੱਛਾ ਕੱਲਾ ਹੀਟਰ ਹੀ ਲਾਇਆ ਅੱਛਾ ਬਾਹਰ ਜਾਣੀ ਆ ਹਨਾ ਬਾਹਰ ਜਾਣੀ ਲੈਫਟ ਹੈ ਬਾਈ ਇਹ ਵੀ ਤੁਹਾਨੂੰ ਦੇਖ ਸਕਦੇ ਹੋ ਤੇ ਇੱਕ ਖਾਸ ਚੀਜ਼ ਤੁਹਾਨੂੰ ਇਹਦੇ ਵਿੱਚ ਹੋਰ ਦਿਖਾਵਾਂ ਇਹਦੇ 3 ਲੀਵਰ ਨੇ ਗੇਅਰ ਲੀਵਰ ਹਨਾ ਇਹ ਵੀ ਕਿਉਂ ਲੀਵਰ ਨੇ 3 ਗੇਅਰ ਲੀਵਰ ਕਿਉਂ ਨੇ ਇਹ ਹਾਈ ਲੋ ਵਾਲਾ ਆ ਗਿਆ ਇਹ 4x4 ਵਾਲਾ ਆ ਗਿਆ ਇਹ ਨਾਰਮਲ ਲੀਵਰ ਆ ਗਿਆ ਤੇ ਇਹਦੇ ਜਿਹੜੇ ਲਾਈਕ ਮੀਟਰਸ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ 골ਡ ਰਿੰਗ ਦੇ ਨਾਲ ਹੈਗੇ ਆ ਤੇ ਐਂਡਰੋਇਡ ਇਹਦੇ ਵਿੱਚ ਪਲੇਅਰ ਲੱਗਿਆ ਹੋਇਆ ਕਾਫੀ ਸੋਹਣੀ ਅੰਦਰੋਂ ਮਾਡਰਨ ਜੀ ਲੁੱਕ ਦਿੱਤੀ ਹੋਈ ਆ ਹਨਾ ਇਹਦੇ ਵਿੱਚ ਤੇ ਸਟੀਅਰਿੰਗ ਇਹਦਾ ਲੈਫਟ ਹੈਂਡ ਸਾਈਡ ਹੈ ਕਿਹੜੀ ਕੰਟਰੀ ਜਾਣੀ ਹੈ ਇਹ ਕੈਨੇਡਾ ਜਾਣੀ ਹੈ ਜੀ ਕੈਨੇਡਾ ਜਾਣੀ ਤੇ ਅੱਜ ਕੱਲ ਕੈਨੇਡਾ ਜਾਣ ਨੂੰ ਫਿਰ ਕਿੰਨਾ ਕੁ ਟਾਈਮ ਲੱਗਣ ਡਿਆ ਅੱਜ ਕੱਲ ਤਾਂ ਮਹੀਨਾ ਖੰਡ ਚ ਬਸ ਵੱਧ ਤੋਂ ਵੱਧ 40 ਤੋਂ 45 ਦਿਨਾਂ ਹੀ ਪਰ ਡੇਢ ਕੁ ਮਹੀਨਾ ਦੋ ਫਿਰ ਵੀ ਮੰਨ ਕੇ ਚੱਲੀਏ ਚੱਲ ਜਾਂਦੀ ਹੈ ਗੱਡੀ ਠੀਕ ਹੈ ਵੀ ਕੈਨੇਡਾ ਜਾਣੀ ਹੈ ਇਹ ਤੇ ਕਾਫੀ ਸੋਹਣੀ ਤਿਆਰ ਹੋਈ ਹੈ ਖਾਨ ਬਾਈ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਬਾਈ ਮੈਨੇ ਬੂਫਰ ਵਗੈਰਾ ਡਬਲ ਬੂਫਰ ਲੱਗਿਆ ਹੋਇਆ ਸੀਟਸ ਪਿੱਛੇ ਲੱਗੀਆਂ ਹੋਈਆਂ ਕੱਪ ਹੋਲਡਰ ਵਗੈਰਾ ਪਾਈਪ ਵੀ ਲੱਗੇ ਹੋਏ ਆ ਤੇ ਪ੍ਰੋਪਰ ਰੈਡੀ ਤੇ ਕਵਰ ਕੀਤੀ ਹੋਈ ਹੈ ਗੱਡੀ ਸਾਰੀ ਸਾਰੀ ਇਹ ਓਪਨ ਵੀ ਹੋ ਜਾਂਦੀ ਹੈ ਵੀ ਜਿੱਦਾਂ ਤੁਸੀਂ ਚਾਹੋ ਓਪਨ ਵੀ ਕਰ ਸਕਦੇ ਹੋ ਤੇ ਇਹ ਕੱਪੜਾ ਤੁਸੀਂ ਜਿਹੜਾ ਖਾਨ ਬਾਈ ਇਹ ਸਪੈਸ਼ਲ ਖਾਨ ਦਾ ਹੀ ਡਿਜ਼ਾਈਨ ਕੀਤਾ ਹੋਇਆ ਇਹ ਵੀ ਤੇ ਪਰ ਇਹ ਕਾਫੀ ਲਾਈਕ ਵਧੀਆ ਕੁਆਲਿਟੀ ਵਧੀਆ ਹੁੰਦਾ ਇਹ ਪਾਣੀ ਵਗੈਰਾ ਨਹੀਂ ਜਾਂਦਾ ਜੀ ਵਾਟਰਪਰੂਫ ਹੁੰਦਾ ਸਾਰਾ ਕੋਈ ਇਸ਼ੂ ਨਹੀਂ ਹੁੰਦਾ ਤੇ ਅੰਦਰ ਜਿੱਦਾਂ ਹੀਟਰ ਲਾਇਆ ਤੇ ਹੀਟਰ ਨੂੰ ਵੀ ਇਹ ਲਾਈਕ ਕੰਪੈਟੀਬਲ ਹੋਊਗਾ ਵੀ ਹੀਟਰ ਨੂੰ ਬਾਹਰ ਨਹੀਂ ਜਾਣ ਦਊਗਾ ਪਊਗਾ ਫਿਰ ਪ੍ਰੋਬਲਮ ਆ ਇਦਾਂ ਕੋਈ ਉਹ ਨਹੀਂਗਾ ਕੋਈ ਬੰਦ ਜੇ ਗੱਡੀ ਬੰਦ ਹੋ ਗਈ ਤਾਂ ਉਹ ਬਾਹਰ ਨਹੀਂ ਆਂਦੀ ਨਹੀਂ ਜਾਂਦੀ ਠੀਕ ਹੈ ਇਹ ਵੀ ਚੀਜ਼ ਹੈਗੀ ਬਾਕੀ ਬਾਈ ਵਿੰਡੋਜ਼ ਵਗੈਰਾ ਵਾਸਤੇ ਬਾਈ ਨੇ ਇਹ ਵੀ ਆਪਸ਼ਨ ਦਿੱਤੀਆਂ ਤੁਸੀਂ ਲਵਾ ਸਕਦੇ ਹੋ ਤੇ ਆਪਣੇ ਸਾਰਾ ਤੁਸੀਂ ਟਾਇਰ ਥੋੜਾ ਜਿਹਾ ਬਾਹਰ ਜ਼ਰੂਰ ਆਉਂਦਾ ਪਰ ਸੋਹਣਾ ਲੱਗ ਰਿਹਾ ਮੈਨੂੰ ਜਚਿਆ ਟਾਇਰ ਬਾਈ ਗੱਡੀ ਨੂੰ ਵੈਸੇ ਨਾ ਗੱਡੀ ਦੇ ਹਿਸਾਬ ਨਾਲ ਜਚਿਆ ਟਾਇਰ ਤੇ ਪਿਛਲੇ ਬੰਨੇ ਵੀ ਲਾਈਕ ਦੇ ਪਾ ਦਿੰਦੇ ਸਪੈਸਰਾਂ ਕਰਕੇ ਟਾਇਰ ਹੈ ਉਹ ਤਾਂ ਕਰਕੇ ਬਾਹਰ ਆ ਜਾਂਦਾ ਮਤਲਬ ਇਹ ਤਾਂ ਕਰਕੇ ਆ ਜਾਂਦਾ ਠੀਕ ਹੈ ਚੌੜੇ ਦਾ ਤਾਂ ਹੀ ਕਰ ਦੇਣਾ ਜੀਪ ਵਿੱਚ ਕੁਝ ਟਾਇਰ ਬਣੇ ਅੰਦਰ ਰਹਿ ਜਾਣ ਗੱਡੀ ਅੰਦਰ ਰਹਿ ਜਾਂਦੇ ਕੁਝ ਹੋ ਜਾ ਠੀਕ ਹੈ ਤੇ ਪਿਛਲੇ ਬੰਨੇ ਹੁੱਕ ਲੱਗੀ ਆ ਬਾਲ ਹੁੱਕ ਲੱਗੀ ਆ ਹੁੱਕਾਂ ਵੀ ਬੜੇ ਤਰ੍ਹਾਂ ਦੀਆਂ ਆਉਂਦੀਆਂ ਇਸ ਕਰਕੇ ਕੋਈ ਫਰਕ ਹੈ LED ਲਾਈਟਸ ਲੱਗੀਆਂ ਨੇ ਪਿੱਛੇ ਬੈਕ ਲਾਈਟ ਤੁਸੀਂ ਦੇਖ ਸਕਦੇ ਹੋ ਅਲੋਏ ਜਿਹੜਾ ਉਹ ਲੱਗਿਆ ਹੋਇਆ ਬਈ ਘੁੰਮਦਾ ਅੱਜ ਕੱਲ ਘਟ ਗਏ ਲੋਕ ਹਨਾ ਨਹੀਂ ਕਰਾਉਂਦੇ ਨਹੀਂ ਕਰਾਉਂਦੇ ਇਹ ਘੁੰਮਦਾ ਕਰਨਾ ਵੈਸੇ ਜੀ ਅੱਛਾ ਕਰਨਾ ਤੇ ਪਿਛਲੇ ਬੰਨੇ ਹੱਬ ਦਾ ਫਰਕ ਹੈ ਨਾ ਤਾਂ ਕਰਕੇ ਸਪੈਸ਼ਲ ਸਮਾਨ ਮੰਗਵਾਇਆ ਹੋਇਆ ਉਹ ਬਣਾਉਣ ਵਾਸਤੇ ਬਣਾਉਣ ਵਾਸਤੇ ਠੀਕ ਹੈ
ਟਾਈਮ ਤੇ ਸਾਡਾ ਸੇਮ ਹੀ ਲੱਗਦਾ ਜੀ ਬਾਕੀ ਚੀਜ਼ਾਂ ਇਹ ਅਜੇ ਆਪਾਂ ਕਈ ਵਾਰ ਨਹੀਂ ਜਿੱਦਾਂ ਉਹਨੂੰ ਆਪਣੀ ਨੂੰ ਜ਼ਿਆਦਾ ਟਾਈਮ ਲੱਗਿਆ ਹਨਾ ਤੇ ਇਹਨੂੰ ਕਿੰਨਾ ਕੁ ਲੱਗਿਆ ਇਹਨੂੰ ਬਸ ਇਹੀ ਹੈ ਜੀ ਕਈ ਵਾਰ ਗੱਡੀ ਕਸਟਮਰ ਕਹਿੰਦਾ ਕਿ ਇਹਨੂੰ ਚੌੜੀ ਕਰਨੀ ਆ ਜਾਂ ਹਾਂ ਜਿਵੇਂ ਚੌੜੀ ਕੀਤੀ ਹੈ ਲੰਬੀ ਕੀਤੀ ਹੈ ਵੈਸੇ ਨੋਰਮਲ ਸਾਡਾ ਟਾਈਮ ਤਾਂ ਵੈਸੇ ਉਹੀ ਰਹਿੰਦਾ ਕਿ 3-4 ਮਹੀਨੇ ਵੈਸੇ ਲੱਗਦਾ ਤੇ ਇਹਨੂੰ ਫਿਰ ਕਿੰਨੇ ਕੁ ਲੱਗੇ ਉੱਦਾਂ ਉੱਦਾਂ ਬਸ ਇਹਨੂੰ ਵੀ ਬਾਹਲਾ ਟਾਈਮ ਨਹੀਂ ਬਸ ਆਹੀ ਲੱਗੇ 4 ਮਹੀਨੇ ਲੱਗ ਗਏ 4 ਮਹੀਨੇ ਇਹਦੀ ਕੀ ਕੋਸਟ ਆ ਫਿਰ ਆਈਡੀਆ ਇੱਕ ਇਹਦੀ ਕੋਸਟ ਹੀ 7.5 ਲੱਖ ਰੁਪਇਆ ਪੈ ਗਈ 7.5 ਲੱਖ 'ਚ ਪੈ ਗਈ ਠੀਕ ਹੈ ਮਤਲਬ ਟਾਇਰਾਂ ਥੋੜ੍ਹੀ ਐਕਸਟਰਾ ਪੈ ਗਏ ਸਾਨੂੰ ਕਿਉਂਕਿ ਚੀਜ਼ਾਂ ਇਹ ਟਾਈਮ ਥੋੜ੍ਹਾ ਜ਼ਿਆਦਾ ਖਾ ਗਈ ਜ਼ਿਆਦਾ ਖਾ ਗਈ ਠੀਕ ਉਹ ਟਾਇਰ ਨੂੰ ਲੱਗਣ ਵੀ ਪਤਾ ਵੀ ਲੱਗਣਾ ਵੀ ਕੋਸਟਲੀ ਆ ਥੋੜ੍ਹਾ ਡਿਜ਼ਾਈਨ ਵੀ ਚੇਂਜ ਆ ਲੁੱਕ ਵੀ ਚੇਂਜ ਆ ਉਹਦੇ ਕਰਕੇ ਫਰਕ ਇਹ ਆ ਗਿਆ ਅਤੇ ਇਹ ਆ ਗਈ ਨੋਰਮਲ ਵਿੱਲੀ ਹੁਣ ਖਾਣ ਬਾਈ ਹਾਂਜੀ ਇਹ ਵੀ ਨਹੀਂ ਨੋਰਮਲ ਨਹੀਂ ਵੈਸੇ ਇਹ ਵੀ ਇਹਨੂੰ ਵੀ ਚੌੜੀ ਕੀਤੀ ਵੀ ਆ ਇਸ ਜੀਪ ਨੂੰ ਵੀ ਇਹ ਵੀ ਉਨੀ ਚੌੜੀ ਕੀਤੀ 5-6 ਇੰਚ ਨੂੰ ਇਹਦੀ ਬੋਰਨਰ ਦੀ ਲੈਂਥ ਵੀ ਵਧਾਈ ਹੋਈ ਆ ਇੱਕ ਮੈਂ ਹੁਣ ਖੁੱਟ ਜਾਵਾਂ ਇੱਥੇ ਆਈਡੀਆ ਦੇ ਹੀ ਦੇਵਾਂ ਵਿਊਵਰਸ ਨੂੰ ਤੁਸੀਂ ਬਾਈ ਇੱਥੋਂ ਦਾ ਹਿਸਾਬ ਤਾਂ ਲਾ ਸਕਦੇ ਹੋ ਉਹ ਪ੍ਰੋਪਰ ਜ਼ਿਆਦਾ ਚੌੜੀ ਹੈ ਇਹ ਥੋੜ੍ਹੀ ਘੱਟ ਹੈ ਇਹ ਓਰਿਜਨਲ ਸ਼ੇਪ ਵਾਲੀ ਹੈ ਇਹ ਓਰਿਜਨਲ ਸ਼ੇਪ ਆ ਤੁਸੀਂ ਦੇਖ ਸਕਦੇ ਇੰਨਾ ਫਰਕ ਹੈ ਇਹ ਓਰਿਜਨਲ ਸ਼ੇਪ ਆ ਗਈ ਇਹ ਥੋੜ੍ਹੀ ਜਿਹੀ ਘੱਟ ਚੌੜੀ ਆ ਗਈ ਠੀਕ ਹੈ ਇਹ ਜਿਹੜੀ ਇਹਨਾਂ ਨੇ ਪ੍ਰੋਪਰ ਇੱਕ ਚੌੜੀ ਕੀਤੀ ਨਾ ਮੈਨੂੰ ਲੱਗਦਾ ਕਿ ਹੁਣ ਇਹ ਚੌੜੀਆਂ ਵੀ ਹੋਣ ਲੱਗ ਜਾਣਗੀਆਂ ਕਿਉਂਕਿ ਚੌੜੇ ਵਾਲੀ ਸੋਹਣੀ ਲੱਗੀ ਹੈ ਫਰੰਟ ਸੋਹਣਾ ਲੱਗਦਾ ਬਾਹਰ ਸੋਹਣਾ ਲੱਗਿਆ ਸੋਹਣੀ ਆਉਂਦੀ ਚੀਜ਼ ਦੀ ਗ੍ਰਿਲ ਬਹੁਤ ਕਵਰ ਹੋ ਜਾਂਦੇ ਚੀਜ਼ ਗ੍ਰਿਲ ਵੀ ਸੋਹਣੀ ਲੱਗੀ ਹੈ ਮੈਨੂੰ ਇਹ ਪਤਾ ਗ੍ਰਿਲ ਤੋਂ ਸੋਹਣੀ ਲੱਗ ਰਹੀ ਹੈ ਤੇ ਬਾਈ ਇਹ ਤੁਸੀਂ ਫਿਰ ਦੇਖ ਸਕਦੇ ਹੋ ਇਹ ਹਿਸਾਬ ਹੁੰਦਾ ਤੇ ਇਹ ਫਿਰ ਕਿਹੜੀ ਲਾਈਕ ਇਹ 'ਚ ਕਿਹੜਾ ਇੰਜਨ ਵਗੈਰਾ ਇਹਦੇ 'ਚ ਜੀ ਟੋਇਟਾ ਫਰਾਡੋ ਗੱਡੀ ਦਾ ਇੰਜਨ ਇਹ 'ਚ ਟੋਇਟਾ ਫਰਾਡੋ ਦਾ ਉਹ ਕੀ ਫਰਕ ਹੈ ਉਹ ਇੰਜਨ ਵਧੀਆ ਹੁੰਦਾ ਜੀ ਸਾਨੂੰ ਉਹ 3000 ਸੀਸੀ ਹੈ ਨਹੀਂ 2400 ਹੈ ਜੀ ਉਹ 2400 ਸੀਸੀ ਆ ਗਿਆ ਹਨਾ ਇਹਦੇ 'ਚ ਫਿਰ ਕਿੰਨਾ ਸੀਸੀ ਆ ਗਿਆ ਉਹ ਇਹ ਵੀ ਸੇਮ ਹੀ ਹੈ ਜੀ ਇੰਜਨ ਦਾ ਬਸ ਇੰਜਨ ਤੋਂ ਵੀ ਫਰਕ ਆ ਜੀ ਬਸ ਇਹ ਸਾਨੂੰ ਬਣਿਆ ਬਣਿਆ ਚੀਜ਼ ਮਿਲ ਗਈ ਸੀਗੀ ਸਾਨੂੰ ਅੱਛਾ ਸਾਰਾ ਕੁਛ ਇੱਦਾਂ ਹੀ ਮਿਲ ਗਿਆ ਇਹਦੀ ਸਸਪੈਂਸ਼ਨ ਚੇਂਜ ਲੱਗਦੀ ਹੈ ਮੈਨੂੰ ਹਾਂਜੀ ਇਹਦੀ ਸਸਪੈਂਸ਼ਨ ਕੀਤੀ ਹੈ ਸਕੋਰ 4x4 ਵਾਲੀ ਅੱਛਾ 4x4 ਵਾਲੀ ਕਰੀ ਹੈ ਇਹਦੇ 'ਚ ਠੀਕ ਹੈ ਠੀਕ ਹੈ ਠੀਕ ਹੈ ਇਹਦੇ ਪਿੱਛੇ ਵੀ ਸਸਪੈਂਸ਼ਨ ਲੱਗੀ ਹੈ ਗੱਡੀ ਦੇ ਅੱਛਾ ਸਾਰੀ ਚੇਂਜ ਕਰੀ ਹੈ ਸਾਰੀ ਚੇਂਜ ਕਰੀ ਹੈ ਕੀ ਬਾਤ ਹੈ ਇਹ ਕਿਹਨੇ ਸਪੈਸ਼ਲ ਤਿਆਰ ਕਰਾਈ ਹੈ ਫਿਰ ਹਾਂਜੀ ਇਹ ਜੈਪੁਰ ਜਾਣੀ ਹੈ ਗੱਡੀ ਅੱਛਾ ਜੈਪੁਰ ਜਾਣੀ ਹੈ ਠੀਕ ਹੈ ਇਹ ਰਾਜਸਥਾਨ ਦਾ ਨੰਬਰ ਲੱਗਿਆ ਹੋਇਆ ਇਹਦਾ ਇੰਜਨ ਵੀ ਫਿਰ ਆਪਾਂ ਵਿਖਾਈਏ ਹਾਂਜੀ ਕਿਹੜਾ ਹੈ ਕਿਉਂਕਿ ਮੈਨੂੰ ਲੱਗਿਆ ਕਿ ਫਰੈਡੋ ਦਾ ਕਿਹੜਾ ਇੰਜਨ ਆਉਂਦਾ ਅੱਛਾ ਦੂਜਾ ਇੰਜਨ ਹੈ ਠੀਕ ਹੈ ਤੇ ਇੰਜਨ ਵੀ ਕਾਫੀ ਪਾਵਰਫੁਲ ਲੱਗਦਾ ਮੈਨੂੰ ਹਾਂਜੀ ਪਾਵਰਫੁਲ ਇੰਜਨ ਹੈ ਏਸੀ ਲੱਗਿਆ ਗੱਡੀ ਦੇ ਵਿੱਚ ਸਾਰਾ ਕੁਝ ਹੀ ਟਰਬੋ ਨਾਲ ਹਨਾ ਲਿਖਿਆ ਹੋਇਆ ਉੱਤੇ ਟਰਬੋ ਹੀ ਟਰਬੋ ਤੇ ਸਾਰਾ ਇੰਜਨ ਬੈਟਰੀ ਵਗੈਰਾ ਇਹਦੇ 'ਚ ਵੀ ਨਵੀਂ ਹੈ ਬਈ ਕਾਫੀ ਕੁਝ ਹੁੰਦਾ ਤੁਸੀਂ ਆਪਣੀ ਮਰਜ਼ੀ ਨਾਲ ਚੀਜ਼ਾਂ ਕਰਵਾ ਸਕਦੇ ਹੋ ਸ਼ੀਟ ਵਗੈਰਾ ਲੱਗੀ ਹੋਈ ਹੈ ਸਾਰੀ ਠੀਕ ਹੈ ਫਰੰਟ ਇਹਦੀ ਇਹ ਲੁੱਕ ਆ ਜਾਂਦੀ ਹੈ ਸਾਈਡ ਦੇ ਟਾਇਰ ਇਹਦੇ ਨੋਰਮਲ ਭਲੇ ਲੋਏ ਇਹਦੇ ਸੋਹਣੇ ਲੱਗਣ ਡਿਆ ਮੈਨੂੰ ਹਾਂਜੀ ਇਹ ਨੋਰਮਲ ਟਾਇਰ ਆ ਉਹ ਕਸਟਮਰ ਨੇ ਜ਼ਿਆਦਾਤਰ ਡੇਲੀ ਯੂਜ਼ ਕਰਨੀ ਹੈ ਕਹਿੰਦੇ ਤਾਂ ਕਰਕੇ ਇਦਾਂ ਦੇ ਪਾਏ ਨੋਰਮਲ ਟਾਇਰ ਨਹੀਂ ਪਾਉਣੇਗੇ ਨੋਰਮਲੀ ਟਾਇਰ ਨੋਰਮਲੀ ਪਾਉਣੇ ਆ ਠੀਕ ਹੈ ਟਾਇਰ ਵਧੀਆ ਕਸਾਈ ਬਹੁਤ ਘੱਟ ਆ ਟਾਇਰ ਦੀ ਜੀ ਠੀਕ ਹੈ ਸ਼ੀਸ਼ਾ ਵੀ ਇਹਨੂੰ ਸਿੰਗਲ ਲੱਗਿਆ ਹੋਇਆ ਪਰ ਇੱਕ ਚੀਜ਼ 'ਚ ਖਾਸ ਹੋਰ ਦੱਸ ਦਿੰਦਾ ਕਿ ਜੇ ਬਾਰੀਆਂ ਬੰਦ ਕਰੀਆਂ ਨੇ ਹਨਾ ਲਾਈਕ ਵਿੰਡੋਜ਼ ਬਣਾਈਆਂ ਨੇ ਟੈਂਪਰੇਰੀ ਹਨਾ ਤੇ ਇਹਨੂੰ ਤੁਸੀਂ ਕਦੀ ਵੀ ਖੋਲ ਸਕਦੇ ਹੋ ਜਾਂ ਕਦੀ ਵੀ ਕਰ ਸਕਦੇ ਹੋ ਨੋਰਮਲੀ ਲੌਕ ਵੀ ਹੋ ਜਾਂਦੀ ਹੈ ਇਹ ਗੱਡੀ ਇਦਾਂ ਤੇ ਤੁਸੀਂ ਇੱਥੋਂ ਚਾਬੀ ਨਾਲ ਲੌਕ ਕਰ ਸਕਦੇ ਹੋ ਫਿਰ ਇਹਨੂੰ ਖੋਲ ਸਕਦੇ ਹੋ ਰਾਈਟ ਹੈਂਡ ਡਰਾਈਵ ਹੈ ਕਿਉਂਕਿ ਇੰਡੀਆ 'ਚ ਚੱਲਣੀ ਆ ਸੀਟਾਂ ਇਹਦੀਆਂ ਦੂਜੀਆਂ ਲੱਗੀਆਂ ਹੋਈਆਂ ਨੋਰਮਲ ਜਿਹੜੀਆਂ ਹੁੰਦੀਆਂ ਤੇ ਪਿੱਛੇ ਬਕਟ ਸੀਟਸ ਇਹਦੇ ਦਿੱਤੀਆਂ ਗਈਆਂ ਨੇ ਠੀਕ ਹੈ ਲਾ ਦਿੱਤੀ ਆਪਾਂ ਇਨੋਵਾ ਦੇ ਲਾਈ ਪਿੱਛੇ ਠੀਕ ਹੈ ਤੇ ਉਹ ਫਿਰ ਲਾਈਕ ਉਹਦੇ ਨਾਲ ਕੋਸਟਿੰਗ ਦਾ ਵੀ ਫਰਕ ਪੈ ਜਾਣਾ ਖਾਨ ਹਾਂਜੀ ਕੋਸਟ ਦਾ ਫਰਕ ਪੈਂਦਾ ਪੈ ਜਾਣਾ ਠੀਕ ਹੈ ਲਾਇਰ ਪਾਵਰ ਸਟੀਅਰਿੰਗ ਪਾਵਰ ਬ੍ਰੇਕ ਇਹਦੇ ਵਿੱਚ ਵੀ ਲਾਈਕ ਤੁਸੀਂ ਦੇਖ ਸਕਦੇ ਹੋ ਵੀ ਇਹ ਲਾਈਕ ਇਹ 2 ਲੀਵਰ ਸੇਮ ਜੇ ਕਿਉਂ ਹੈ ਇਹ 4x4 ਆਈ ਗੱਡੀ ਤੇ ਤੁਸੀਂ ਉਹਦਾ ਕਵਰ ਉਤਲਾ ਹੋਰ ਲਾਤਾ ਹਨਾ ਹਾਂ ਇਹ ਕਵਰ ਦੀ ਹੋਰ ਨੋ ਮਿਲਦੀ ਨਹੀਂ ਨਾ ਫਿਰ 4 ਮਿਲਦੀ ਨਹੀਂ ਠੀਕ ਹੈ ਇਹਦੇ ਏਸੀ ਵਗੈਰਾ ਪਾਵਰ ਸਾਰਾ ਕੁਝ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਤੇ ਇਹ ਕਾਦੇ ਨੇ ਸਵਿਚ ਅੱਛਾ ਏਸੀ ਦੇ ਨੇ ਏਸੀ ਵਾਲੇ ਸਵਿਚ ਲੱਗੇ ਆ ਬਾਈ ਅੰਦਰੋਂ ਤੁਸੀਂ ਸਾਰਾ ਇੰਟੀਰੀਅਰ ਇਹਦਾ ਦੇਖ ਸਕਦੇ ਹੋ ਇਹਦੇ 'ਚ ਵੀ ਲਾਈਕ ਬਾਈ ਹੁਣਾਂ ਨੇ ਪ੍ਰੋਪਰ ਇੱਕ ਪਾਈਪ ਦੇ ਨਾਲ ਹੁੱਡ ਵੀ ਦਿੱਤੀ ਹੋਈ ਹੈ ਹੁੱਡ ਲੱਥ ਵੀ ਜਾਂਦੀ ਹੈ ਤੇ ਉਹਦੇ 'ਚ ਕੋਈ ਇਸ਼ੂ ਨਹੀਂ ਹੈ ਸਾਈਡ ਇਹਦਾ ਐਂਗਲ ਆ ਜਾਂਦਾ ਸਾਰਾ ਸਾਈਡ ਤੋਂ ਕਾਫੀ ਸੋਹਣੀ ਲੱਗਦੀ ਹੈ ਪਿਛਲੀਆਂ ਲਾਈਟਸ ਵਗੈਰਾ ਦੇਖ ਸਕਦੇ ਹੋ ਜ਼ੈਰੀ ਕੈਨ ਇਹਦੇ ਹੁੱਕ ਦੂਜੀ ਨੋਰਮਲ ਲੱਗੀ ਹੋਈ ਹੈ ਤੇ ਇਹਦੇ ਬਾਲ ਹੁੱਕ ਨਹੀਂ ਲੱਗੀ ਅੱਜ ਕੱਲ੍ਹ ਉਹ ਟ੍ਰੈਂਡ 'ਚ ਆ ਲੁੱਕ ਵੈਸੇ ਤੇ ਇਹ ਇਹਦੀ ਪਿੱਛੋਂ ਲੁੱਕ ਆਉਂਦੀ ਹੈ ਪਿੱਛੇ ਵੀ ਇਹਦੇ ਲੋਏ ਵੀ ਸਾਰਾ ਕੁਝ ਦਿੱਤਾ ਤੇ ਖਾਨ ਬਈ ਇਹਨੂੰ ਫਿਰ ਨੋਰਮਲੀ 2 ਮਹੀਨੇ ਹਾਂਜੀ ਸੇਮ ਟਾਈਮ ਲੱਗ ਗਈ ਹੈ ਵੀ ਫਰੰਟ ਤੋਂ ਚੌੜੀ ਕਰੀ ਵੀ ਹੈ ਨਾ ਸਾਡੀ ਤਾਂ ਅੱਛਾ ਤੇ ਇਹ ਜਿਹੜੀ ਇਹਦੀ ਕੀ ਕੋਸਟ ਆ ਫਿਰ ਕੋਸਟ ਇਹ ਸੇਮ ਹੀ ਪੈ ਗਈ ਸਾਨੂੰ ਇਹਦੀ ਕੋਟ ਕੋਸਟ ਹੀ ਮਤਲਬ 7 ਲੱਖ ਸਸਪੈਂਸ਼ਨਾਂ ਲੱਗ ਗਈਆਂ ਇਹ ਇੰਨੀਆਂ ਮਹਿੰਗੀਆਂ ਕਿਉਂ ਹੋਈ ਜਾ ਰਹੀਆਂ ਵੈਸੇ ਪਰ ਸਮਾਨ ਮਹਿੰਗਾ ਬਹੁਤ ਹੋ ਜਾਂਦਾ ਗਾ ਸਮਾਨ ਨਹੀਂ ਮਿਲਦਾ ਮੈਂ ਮੰਨਦਾ ਕਿ ਜਦੋਂ ਲਾਈਕ ਅੱਜ ਤੋਂ ਜੇ ਮੈਂ ਚੈਨਲ ਸ਼ੁਰੂ ਕੀਤਾ ਹੈ 2018 'ਚ ਹਨਾ ਤੇ ਉਦੋਂ ਕੋਈ 3.5 ਜਾਂ 3 'ਚ ਮਿਲ ਜਾਂਦੀ ਸੀ ਹਾਂਜੀ ਹੁਣ ਡਬਲ ਹੋ ਗਿਆ ਮੈਨੂੰ ਤਾਂ ਇੰਜਨ ਦੇਖ ਲਓ ਇੰਜਨ ਹੀ ਨਹੀਂ ਮਿਲਣਾ ਜਲਦੀ ਜਲਦੀ ਇਸ ਗੱਡੀ ਦਾ ਤਾਂ ਇੰਜਨ ਹੀ ਨਹੀਂ ਮਿਲਦਾ ਅੱਛਾ ਕਿਉਂਕਿ ਆਪਣੇ ਦੇਖ ਲਓ ਇੰਨੇ ਕਿੰਨੇ ਹੀ ਫਰਾਡੋ ਆਈਆਂ ਗੱਡੀਆਂ ਇੰਜਨ ਕਿੱਥੇ ਮਿਲਣਾ ਉਹ ਠੀਕ ਹੈ ਚਲੋ ਬਈ ਇਹ ਵੀ ਚੀਜ਼ ਬਾਈ ਨੇ ਕਲੀਅਰ ਕਰਤੀ ਇਸ ਕਰਕੇ ਪ੍ਰਾਈਸਿੰਗ ਜਿਹੜੀ ਹੈ ਉਹਦੇ ਤੇ ਮੈਂ ਹੁਣ ਕੁਝ ਬੋਲ ਨਹੀਂ ਸਕਦਾ ਕਿਉਂਕਿ ਚਲੋ ਡਿਪੈਂਡ ਕਰਦਾ ਤੁਹਾਡੀਆਂ ਕੁਆਲਿਟੀਆਂ ਤੁਹਾਡੇ ਚੁਆਇਸਿਸ ਵੀ ਕੋਈ
उस साइज़ ਦੇ ਵਿੱਚ ਤੇ ਸਸਪੈਂਸ਼ਨ ਇਹਦੀ ਲਾਈ ਕਮਾਨੀ ਵਾਲੀ ਹੀ ਆਉਂਦੀ ਹੈ। ਹਿੱਸੇ ਨੂੰ ਕਿਹੜੇ ਲਾਇਆ ਫਿਰ ਆ ਕਿੰਗ ਪਿਨ ਵਾਲੀ ਹਿੱਸੇ ਜੀ ਬਲੈਰੋ ਦੇ? ਅੱਛਾ ਕਿੰਗ ਪਿਸਟਨ ਡਿਸਕ ਬ੍ਰੇਕਾਂ ਲੱਗੀਆਂ ਜੀ ਆ ਮਿਲ ਗਈ ਡਿਸਕ ਬ੍ਰੇਕਾਂ ਉਹੀ ਦੇਖ ਰਹੇ ਕਿ ਪਹਿਲਾ ਸਿਸਟਮ ਹੀ ਖਤਮ ਹੋ ਗਿਆ ਸਾਰਾ ਹਨਾ? ਨਹੀਂ ਨਹੀਂ ਪਹਿਲਾਂ ਵਾਲਾ ਸਿਸਟਮ ਹੀ ਨਹੀਂ ਰਿਹਾ ਜੀ ਹੁਣ ਪਿੱਛੇ ਵੀ ਡਬਲ ਵਾਇਰਿੰਗ ਵਾਲਾ ਹਿੱਸਾ ਲੱਗਦਾ ਹੈਗਾ ਕਿ ਕੱਲ ਨੂੰ ਵੀ ਕਸਟਮਰ ਨੇ ਪ੍ਰੋਬਲਮ ਨਾਲ ਪਹਿਲਾਂ ਸਿੰਗਲ ਵਾਇਰਿੰਗ ਦਾ ਹੁੰਦਾ ਸੀ ਹੁਣ ਡਬਲ ਵਾਲਾ ਹੋ ਗਿਆ ਉਹ ਵੀ ਚੀਜ਼ ਕਿਹੜੀ ਇਹ ਇੰਜਨ ਕਿਹੜਾ ਰੱਖਿਆ ਫਿਰ ਐਂ ਤੇ ਜੇ ਬਲੈਰੋ ਦਾ ਇੰਜਨ ਆ ਬਲੈਰੋ ਅੱਛਾ ਅੱਛਾ ਟਰਬੋ ਦਾ ਇੰਜਨ ਆ ਗਿਆ ਬਲੈਰੋ ਬਾਈ ਜਿਹੜਾ ਨਾਰਮਲ ਜਿਹੜਾ ਆਉਂਦਾ ਇਹ ਤੁਸੀਂ ਦੇਖ ਸਕਦੇ ਹੋ ਇਹ ਬੜੇ ਵੈ ਨੀਟ ਕਲੀਨ ਇੱਕ ਕਿਤੇ ਹੋਰ ਖਾਨ ਕਲੀਅਰ ਕਰੋ ਬੜੇ ਨੀਟ ਐਂਡ ਕਲੀਨ ਕੀਤੇ ਹੁੰਦੇ ਵੇਖਣ ਤੋਂ ਐ ਲੱਗਣ ਦਾ ਵੀ ਨਵਾਂ ਇੰਜਨ ਦੀ ਕੰਡੀਸ਼ਨ ਤੇ ਦੱਸਦਾ ਜੀ ਕਿਉਂਕਿ ਇਹ ਇੰਜਨ ਹੀ 2012 ਮਾਡਲ ਦਾ ਇੰਜਨ ਆ ਜੀ 2012 ਅੱਛਾ ਅੱਛਾ ਇਹ ਤਾਂ ਇਹ ਪੈਪਾਂ ਵਗੈਰਾ ਦੱਸ ਸਕਦੇ ਹੋ ਨਾ ਜਿਵੇਂ ਨਟ ਵਗੈਰਾ ਜਿਵੇਂ ਇਹ ਨੁਕਰਾਂ ਨਹੀਂ ਮਰੀਆਂ ਇੰਜਨ ਖੁੱਲਿਆ ਨਹੀਂਗਾ ਇਹ 2012 ਮਾਡਲ ਦਾ ਇੰਜਨ ਆ ਇਹ ਫਿਰ ਇਹ ਮਹਿੰਗਾ ਵੀ ਮਿਲਿਆ ਹੁਣ ਥੋੜਾ ਜਿਹਾ ਮਹਿੰਗਾ ਮਿਲਦਾ ਜੀ ਕਸਟਮਰ ਥੋੜਾ ਮਹਿੰਗਾ ਇਹ ਵੈਸੇ ਨਾ ਨਾਰਮਲ ਕਿ 30,000 ਤੋਂ ਸ਼ੁਰੂ ਹੋ ਜਾਂਦੀ ਕੋਸਟ ਵੈਸੇ ਇੰਜਨ ਦਾ ਉਹਦਾ ਕੱਲਾ ਇੰਜਨ ਕਿੰਨੇ ਕੁ ਦਾ ਮਿਲਦਾ ਹੋਊਗਾ ਇੰਜਨ 30,000 ਤੋਂ ਸ਼ੁਰੂ ਹੋ ਜੀ 50-60,000 ਤੱਕ ਕੱਲਾ ਇੰਜਨ ਮਿਲਦਾ ਕੱਲਾ ਇੰਜਨ ਹੀ ਮਿਲਦਾ ਮੋਡਲ ਦੇ ਹਿਸਾਬ ਨਾਲ 12 ਮਾਡਲ ਲਓਗੇ 45-45,000 40,000 ਇਦਾਂ ਮਿਲ ਜਾਂਦੇ ਆ ਠੀਕ ਡਾਊਨ ਮਾਡਲ ਲਓਗੇ 35-30 35-30 35 ਕੱਲੇ ਇੰਜਨ ਦੀ ਬਾਈ ਕਾਸਟਿੰਗ ਇੰਨੀ ਹੋ ਜਾਂਦੀ ਹੈ ਇਸ ਕਰਕੇ ਰੇਡੀਏਟਰ ਵਗੈਰਾ ਬੈਟਰੀਆਂ ਠੀਕ ਹੈ ਇਹ ਚੀਜ਼ਾਂ ਐਕਸਟਰਾ ਪਰ ਕਾਫੀ ਸਾਫ਼ ਲੱਗ ਰਿਹਾ ਮੈਨੂੰ ਇੰਜਨ ਇਸ ਕਰਕੇ ਜੇ ਤੁਸੀਂ ਸਾਫ਼ ਉਧਰ ਦੱਸੀਏ ਨਾ ਜੀ ਉਹ ਚਮਾ ਵਾਲਾ ਇੰਜਨ ਸੀ ਨਾ ਕਿਉਂਕਿ ਇੰਜਨ ਖੁੱਲਿਆ ਨਹੀਂ ਕਈ ਵਾਰ ਪੁਰਾਣਾ ਜਿਹੜਾ ਡਾਊਨ ਮਾਡਲ ਉਹ ਇੰਜਨ ਜ਼ਿਆਦਾ ਖੁੱਲਿਆ ਹੁੰਦਾ ਰਫ ਚੱਲਿਆ ਹੁੰਦਾ ਇੰਜਨ ਵਧੀਆ ਪਿਆ ਜੀ ਓਕੇ ਓਕੇ ਠੀਕ ਹੈ ਸਾਡੀ ਜਿੰਨੇ ਜੀਪਾਂ 'ਚ ਦੇਖੋਗੇ ਬਲੈਰੋ ਇੰਜਨ ਉੱਚੇ ਮਾਡਲ ਦੇ ਮਿਲਦੇ ਵਧੀਆ ਉੱਚੇ ਆਉਂਦੇ ਠੀਕ ਹੈ ਤੈਨੂੰ ਕਰਦੇ ਬੰਦ ਬਾਈ ਤੇ ਵੀ ਬਾਈ ਚੀਜ਼ ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਪੈਸੇ ਤੁਹਾਡੇ ਉੱਪਰ ਥੱਲੇ ਜ਼ਰੂਰ ਹੁੰਦੇ ਆ ਹੁਣ ਜੇ ਤੁਸੀਂ 30,000 ਇੰਜਨ ਰੱਖਣੇ ਹੋ 60,000 ਰੱਖਣੇ ਹੋ 30,000 ਦੱਸ ਤੇ ਫਰਕ ਆ ਗਿਆ ਮੈਂ ਕਹਿੰਦਾ ਤੁਹਾਡਾ ਰੇਟ ਥੋੜਾ ਜ਼ਿਆਦਾ ਲੱਗ ਰਿਹਾ ਤਾਂ ਉਸੇ ਕਰਕੇ ਕੁਝ ਚੀਜ਼ਾਂ ਦਾ ਫਰਕ ਹੁੰਦਾ ਸਾਡੇ ਕੋਲ ਫਰਕ ਹੁੰਦਾ ਠੀਕ ਹੈ ਤੇ ਇਹਦੇ 'ਚ ਬਾਈ ਸ਼ੀਸ਼ੇ 'ਚ ਕੱਟ ਪਾਇਆ ਹੋਇਆ ਡਬਲ ਕੀਤੇ ਹੋਏ ਆ ਇਹ ਸਾਰੇ ਸਿੰਗਲ ਸ਼ੀਸ਼ੇ ਸੀ ਤੁਸੀਂ ਦੇਖ ਸਕਦੇ ਹੋ ਤੇ ਇਸ ਕਰਕੇ ਇੱਥੋਂ ਥੋੜੀ ਲੁੱਕ 'ਚ ਵੀ ਫਰਕ ਆ ਜਾਂਦਾ ਟਾਇਰ ਇਹਨੂੰ ਫਿਰ ਸਾਈਜ਼ ਕਿਹੜਾ ਪਾਇਆ ਖਾਨ ਬਾਈ 31 ਨੰਬਰ ਟਾਇਰ ਪਾਇਆ ਜੀ ਤੇ ਇਹ ਬਾਈ ਤੇ ਇਹਦੇ ਰਿਮ ਪਾਏ ਹੋਏ ਨੇ ਠੀਕ ਹੈ ਦੂਜੇ ਤੇ ਅੰਦਰੋਂ ਇਹਦੀ ਲਾਈਕ ਇਹਦੀ ਵੀ ਤੁਸੀਂ ਦੇਖ ਸਕਦੇ ਹੋ ਮੈਂ ਕੋਟਿੰਗ ਦਿਖਾਈਆਂ ਨਹੀਂ ਕਿਸੇ ਗੱਡੀ ਨੇ ਇਹਦੀ ਵੀ ਲਾਈਕ ਕੋਟਿੰਗ ਵਗੈਰਾ ਅੰਦਰੋਂ ਸਾਰੀ ਕੀਤੀ ਹੁੰਦੀ ਹੈ ਰਬੜ ਕੋਟਿੰਗ ਕਹਿ ਸਕਦੇ ਹੋ ਤੇ ਇਸ ਕਰਕੇ ਇਹ ਸਾਈਡ ਇਹਦੀ ਲੁੱਕ ਆ ਜਾਂਦੀ ਹੈ ਵਿੰਡੋਜ਼ ਇਹਨੂੰ ਵੀ ਲਾਈਆਂ ਖੋਲਣ ਤੇ ਇਹ ਕਿੱਥੇ ਰਹਿਣੀ ਹੈ ਗੱਡੀ ਇੰਡੀਆ ਜੀ ਇਹ ਆਪਣੇ ਆਪ ਜੀ ਪੰਜਾਬ 'ਚ ਜਾਣੀ ਹੈ ਪੰਜਾਬ 'ਚ ਜਾਣੀ ਅੱਛਾ ਠੀਕ ਹੈ ਅੰਮ੍ਰਿਤਸਰ ਜਾਣੀ ਤੇ ਅੰਮ੍ਰਿਤਸਰ ਜਾਣੀ ਦੇ ਬਾਈ ਰਾਈਟ ਹੈਂਡ ਸਾਈਡ ਹੈ ਤੁਸੀਂ ਦੇਖ ਸਕਦੇ ਹੋ ਪਰ ਇਹਦੇ ਵਿੱਚ ਏਸੀ ਵਗੈਰਾ ਲਗਾਇਆ ਲੱਗਦਾ ਉਹਨਾਂ ਨੇ ਏਸੀ ਵਗੈਰਾ ਲਗਾਇਆ ਜੀ ਕਸਟਮਰ ਨੇ ਏਸੀ ਇਹਦੇ 'ਚ ਲਵਾਇਆ ਮੀਟਰਸ ਤੁਸੀਂ ਦੇਖ ਸਕਦੇ ਹੋ ਗਨ ਸਟੈਂਡ ਇਹਦੇ 'ਚ ਲੱਗਿਆ ਹੋਇਆ ਤੇ 4x2 ਆ ਬਾਈ 4x4 ਨਹੀਂ ਹੈਗੀ ਪਿੱਛੋਂ ਤੁਸੀਂ ਦੇਖ ਸਕਦੇ ਹੋ ਸੀਟਸ ਵਗੈਰਾ ਇਹਦੇ ਪਾਈਪ ਵੀ ਦੂਜਾ ਨਹੀਂ ਲਾਇਆ ਆਪਾਂ ਹਨਾ ਨਹੀਂ ਇਹ ਵਿਲੀ ਦੇ ਵਿੱਚ ਲੱਗਦਾ ਨਹੀਂ ਨਾ ਅੱਛਾ ਵਿਲੀ 'ਚ ਲੱਗਦਾ ਨਹੀਂ ਅੱਛਾ ਵਿਲੀ 'ਚ ਨਹੀਂ ਆਉਂਦਾ ਇਹਦਾ ਬਾਈ ਹੁੱਡ ਵਗੈਰਾ ਇੱਦਾਂ ਸਾਰੀ ਅੰਦਰ ਇਹਨੂੰ ਆਪਾਂ ਓਪਨ ਕਰਾਂਗੇ ਮਤਲਬ ਕਿ ਉਹ ਲੁੱਕ ਨਹੀਂ ਆਉਂਦੀ ਫਿਰ ਲੁੱਕ ਨਹੀਂ ਆਉਂਦੀ ਠੀਕ ਹੈ ਇਹਦੇ ਸ਼ੀਸ਼ੇ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਸਾਰੀ ਅੰਦਰੋਂ ਬਹੁਤ ਸੋਹਣੀ ਨੀਟ ਐਂਡ ਕਲੀਨ ਤਿਆਰ ਹੋਈ ਹੈ ਬਾਈ ਤੇ ਇਹਦੀ ਆਵਾਜ਼ ਦਾ ਵੀ ਫਰਕ ਹੋਊਗਾ ਗੱਡੀ ਦੀ ਦਾ ਹਾਂ ਸਟਾਰਟ ਕਰ ਦਈਏ ਸਟਾਰਟ ਕਰਕੇ ਦਿਖਾ ਹੀ ਦਿੰਨੇ ਆਪਾਂ ਹਨਾ ਹਾਂ ਤੇ ਇਹ ਤੁਸੀਂ ਨਿਊਟਰ ਕਰ ਲਈਏ ਆਪਾਂ ਹਾਂ ਸੋਚਣਾ ਆਪਾਂ ਦੋ ਦੀ ਨਿਊਟਰ ਕੀਤੀ ਹੈ ਬਾਈ ਬਟਨਾ ਚਾਬੀ ਤਾਂ ਬੰਦ ਹੁੰਦੀ ਹੈ ਇਸ ਕਰਕੇ ਇਹ ਫਰਕ ਹੈ ਇੱਕ ਤੇ ਇਹਦੀ ਪਿੱਛੋਂ ਲੁੱਕ ਸਾਰੀ ਗੱਡੀ ਦੀ ਇਹ ਆ ਜਾਂਦੀ ਹੈ ਕਾਫੀ ਟਾਇਰ ਇਹਦੇ ਵੀ ਥੋੜੇ ਥੋੜੇ ਜੇ ਬਾਹਰ ਹੈ ਉਹਦੇ ਨੀ ਹੈਗੇ ਇਹਦੇ ਬਾਹਰ ਹੈ ਤੇ ਐਂਟੀਨਾ ਮਤਲਬ ਲਾਈਕ ਟਾਇਰ ਮਤਲਬ ਬਾਹਰ ਨਾ ਰਹਿੰਦਾ ਲੁੱਕ ਨਹੀਂ ਆਉਂਦੀ ਨਾ ਲੁੱਕ ਨਹੀਂ ਖਾਨ ਬਾਈ ਇਹ ਸਪੈਸ਼ਲ ਹੁੰਦਾ ਹਾਂਜੀ ਸਪੈਸ਼ਲ ਕਿਉਂਕਿ ਆਮ ਨਹੀਂ ਹੈਗਾ ਉਹ ਤਾਂ ਆਮ ਲੱਗੇ ਹੋਏ ਦੇਸੀ ਜੀ ਹਨਾ ਇਹ ਥੋੜਾ ਸਪੈਸ਼ਲ ਹੈ ਮਿਲਟਰੀ ਐਂਟੀਨਾ ਹੁੰਦਾ ਇਹ ਇਹਨਾਂ ਗੱਡੀਆਂ ਸੋਹਣਾ ਲੱਗਦਾ ਲੱਗਿਆ ਜਿਹੜਾ ਸੋਹਣਾ ਲੱਗਦਾ ਠੀਕ ਹੈ ਤੇ ਇਹ ਬਾਈ ਇਹਦਾ ਲਾਈਕ ਇਹਦੇ ਨਾਲ ਉਹ ਵੀ ਆ ਜਾਂਦਾ ਜਰੀਕੈਨ ਰਿਕ ਦੇ ਨਵਾਂ ਲਾਉਂਦੇ ਆ ਅੱਛਾ ਤੁਸੀਂ ਯੂਜ਼ਡ ਨਹੀਂ ਲਾਉਂਦੇ ਨਹੀਂ ਯੂਜ਼ ਨਹੀਂ ਨਵਾਂ ਜਰੀਕੈਨ ਤੇ ਇਹ ਤੁਸੀਂ ਦੇਖ ਸਕਦੇ ਹੋ ਬਾਈ ਵੀ ਇਹਦੇ ਲਾਈਟਸ ਵਗੈਰਾ ਵੀ ਬਾਈ ਨੇ ਜਿਹੜੀਆਂ ਨੇ ਓਰੀਜਨਲ ਵਾਲੀਆਂ ਹੀ ਲਾਈਆਂ ਜਿਹੜੀਆਂ ਇਹਨੂੰ ਆਉਂਦੀਆਂ ਸੀਗੀਆਂ ਬਾਕੀ ਪਿੱਛੋਂ ਵੀ ਇਹਦੇ ਨੋਰਮਲ ਹੁੱਕ ਲੱਗੀ ਆ ਬਾਲ ਹੁੱਕ ਨਹੀਂ ਲਵਾਈ ਤੇ ਪਿੱਛੇ ਦੇ ਟਾਇਰ ਨਹੀਂ ਦਿੱਤਾ ਗਿਆ ਇਕੱਲਾ ਵੀਲ ਹੀ ਆ ਤੇ ਇਸ ਕਰਕੇ ਲੋਕਾਂ ਦੀ ਖਾਨ ਬਾਈ ਇਹਦੀ ਫਿਰ ਕੀ ਪ੍ਰਾਈਜ਼ ਰੱਖੀ ਹੈ ਮਹਿੰਦਰਾ ਇੰਜਨ ਐਸ ਜੀਪ ਦੀ ਪ੍ਰਾਈਜ਼ ਜੀ ਪਤਲੇ ਟਾਇਰਾਂ 'ਚ ਕਸਟਮਰ ਸਾਡੇ ਤੋਂ ਜੀਪ ਲੈਂਦਾ ਜੀ ਅਸੀਂ ਦਿੰਦੇ ਹਾਂ ਜੀ ਜੀਪ 4,60,000 ਰੁਪਏ 'ਚ ਅੱਛਾ ਤੇ ਇਹ ਕਿੰਨੇ ਟਾਇਰਾਂ ਨਾਲ ਪੈ ਗਈ ਮਤਲਬ ਇਹ ਟਾਇਰਾਂ ਦੀ ਕੋਸਟ ਹੀ ਵਧਦੀ ਨਹੀਂ ਮੰਨ ਕੇ ਚੱਲੋ ਕਿ ਇਹ ਵੀ 5,20,000 ਰੁਪਏ ਚੱਲੀ ਜਾਂਦੀ ਆਪਣੇ ਕੋਲ ਨੋਰਮਲ ਸ਼ੁਰੂ ਕਿੰਨੇ ਕੁ ਤੋਂ ਹੋ ਜਾਂਦੀਆਂ ਫਿਰ ਆਪਣੇ ਕੋਲ ਨੋਰਮਲੀ 4,50,000 ਸ਼ੁਰੂ ਹੋ ਜਾਂਦੀ ਜੀਪ ਦੀ 4,50,000 ਜੀਪ ਸ਼ੁਰੂ ਹੋ ਜਾਂਦੀ ਬਸ ਇਹ ਸੇਮ ਚੀਜ਼ ਆਈ ਬਣਨੀ ਮਤਲਬ ਕਿ ਇਹਦੇ ਵਿੱਚ ਪਤਲੇ ਟਾਇਰ ਆ ਜਾਣੇ ਐਮ ਆਰ ਫੜੇ ਤੇ 4,50,000 ਤੋਂ ਸ਼ੁਰੂ ਹੋਗਾ ਤੇ ਜੇ ਹੁਣ 4x4 ਕਰਦੇ ਆ ਉਹ ਹੋਰ ਉੱਪਰ ਚੱਲ ਜਾਣੀ ਹਾਂਜੀ ਉਹ 4x4 ਦਾ ਏਸੀ ਦਾ ਹੀਟਰ ਦਾ ਉਹਦਾ ਐਕਸਟਰਾ ਚਾਰਜਿੰਗ ਪੈਂਦੇ ਆ ਜੀ ਬ੍ਰੋ ਪੈ ਜਾਂਦੇ ਆ ਤੇ ਮਿਊਜ਼ਿਕ ਸਿਸਟਮ ਲਵਾਉਣਾ ਹੁੰਦਾ ਵੀ ਐਕਸਟਰਾ ਚਾਰਜਿੰਗ ਹੈ ਤੇ ਇਹ ਤੁਸੀਂ ਦੇਖਿਆ ਸਾਰੀ ਦੀਆਂ ਸਾਰੀਆਂ ਜੀਪਾਂ ਥੋੜੇ ਮੀਂਹ ਕਰਕੇ ਥੋੜਾ ਜਿਹਾ ਹੋ ਗਿਆ ਮੈਸ ਹੋ ਗਿਆ ਬਟ ਫਿਰ ਵੀ ਹੁਣ ਥੋੜੀ ਧੁੱਪ ਨਿਕਲ ਆਈ ਹੈ ਤੇ ਪਰ ਆਲਮੋਸਟ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਗਿਆ ਹੋਣਾ ਫਿਰ ਵੀ ਜੇ ਕਿਸੇ ਦੇ ਦਿਮਾਗ 'ਚ ਕੋਈ ਗੱਲ ਹੋਵੇ ਜਾਂ ਕੁਛ ਵੀ ਹੋਵੇ ਸਕਰੀਨ 'ਤੇ ਚੱਲ ਰਿਹਾ ਨੰਬਰ
ਪੈਟਰੋਲ ਇੰਜਨ ਚੱਲ ਜਾਓ, ਪੈਟਰੋਲ ਦਾ ਇਦਾਂ ਨਹੀਂ ਹੁੰਦਾ ਜੀ, ਪੈਟਰੋਲ ਦਾ ਦੇਖਣਾ ਇੰਜਨ ਕਿਹੜਾ ਰੱਖੀ ਆ, ਜੇ ਵੱਡਾ ਰੱਖਣਾ ਪੈਣਾ ਛੋਟਾ ਨਹੀਂ ਰੱਖਣਾ ਪੈਣਾ, ਕਿਉਂਕਿ ਇਹਨੇ ਥੋੜੀ ਹੋਰ ਹਿਸਾਬ ਨਾਲ ਚੱਲਣੀ ਆ। ਮੰਨ ਲਓ ਵਿੱਲੀ 'ਚ ਆਪਾਂ ਜੇ ਮੰਨ ਲਓ ਹੁਣ ਡੀਜ਼ਲ ਰੱਖਿਆ ਹੈ ਨਾ ਵੈਸੇ, ਅਤੇ ਜੇ ਉਹਦੇ ਵਿੱਚ ਆਪਾਂ ਕੋਈ ਪੈਟਰੋਲ ਇੰਜਨ ਜਾਂ ਦੂਜਾ ਰੱਖੀਏ, ਉਹਦਾ ਕਿੰਨਾ ਕੁ ਕੋਸਟ ਆ ਵੀਰੀ ਆ ਜਾਂਦਾ? ਤੁਸੀਂ ਅੱਗੇ ਵੀ ਦੱਸਿਆ ਕਿ 60,000 ਦਾ, 30,000 ਤੋਂ ਸ਼ੁਰੂ ਹੋ ਜਾਂਦਾ ਹੈ, ਪੈਟਰੋਲ ਵੀ ਮਿਲ ਜਾਂਦਾ ਡੀਜ਼ਲ ਇੰਜਨ ਆ ਜੀ, ਉਹ ਤਾਂ ਮੰਨ ਕੇ ਚੱਲੋ ਕਿ 30,000 ਤੋਂ ਬਲੈਰੋ ਦਾ ਇੰਜਨ 50-60,000 ਤੱਕ ਰੇਂਜ ਤੱਕ ਮਿਲਦਾ। ਜੇ ਟੋਇਟਾ 3C ਲਵਾਂਗੇ ਤਾਂ ਉਹ ਮੰਨ ਕੇ ਚੱਲੋ ਕਿ 1.5 lakh ਪਲੱਸ ਕਰ ਰਹੇ, 1.5 lakh ਰੁਪਏ ਇੰਨਾ ਫਰਕ ਪੈਣਾ, ਸਿੱਧਾ 1.5 lakh ਰੁਪਏ ਦਾ ਫਰਕ ਪੈਂਦਾ ਜੀ। ਕਿਆ ਬਾਤ ਹੈ, ਜੇ ਪੈਟਰੋਲ 'ਤੇ ਆਪਾਂ ਗੱਲ ਕਰਾਂਗੇ ਤਾਂ ਪੈਟਰੋਲ ਦਾ ਵੀ ਬਸ ਮੰਨ ਕੇ ਚੱਲੋ ਕਿ 1 lakh ਰੁਪਏ ਦਾ ਇੰਜਨ ਉਹ ਮਿਲਦਾ, ਉਹ ਮਹਿੰਗੇ ਹੋ ਜਾਂਦੇ ਜ਼ਿਆਦਾ ਮਹਿੰਗਾ, ਉਹ ਮਤਲਬ ਇਹ ਨੋਰਮਲ ਜੈਨੂਅਨ ਇੰਜਨ ਇਹ ਹੈ। ਹਾਂਜੀ, ਮੰਨ ਕੇ ਮੋਟਾ ਮੋਟਾ ਇਹ 30,000 ਤੋਂ ਲੈ ਕੇ 1,80,000 ਤੱਕ ਮੰਨ ਕੇ ਚੱਲੋ ਇੰਜਨ ਹੀ ਹੁੰਦਾ, ਐਡਜਸਟਮੈਂਟ ਹੁੰਦੀ ਹੈ। 3C ਲੈ ਲਓ, ਪੈਟਰੋਲ ਲੈ ਲਓ, ਬਲੈਰੋ ਲੈ ਲਓ, ਉਹਦੇ 'ਚ ਐਡਜਸਟਮੈਂਟ ਐਡਜਸਟਮੈਂਟ ਹੁੰਦੀ ਹੈ। ਤਾਂ ਬਾਈ ਇੱਥੋਂ ਸਾਰਾ ਕੁਝ ਸੈੱਟ ਹੋਣਾ, ਪਹਿਲੀ ਗੱਲ ਤੁਹਾਡਾ ਇੰਜਨ ਕਿਹੜਾ ਰੱਖਣਾ, ਫਿਰ ਕੀ ਹੋਣਾ ਉੱਥੋਂ ਚੇਂਜ ਆਏ ਟਾਇਰ, ਜਿੱਦਾਂ ਬਾਈ ਨੇ ਕਿਹਾ ਵੀ ਨੋਰਮਲ ਟਾਇਰ ਸਸਤੇ ਹੁੰਦੇ ਆ, ਇਹ ਮਹਿੰਗੇ ਆ ਥੋੜ੍ਹੇ ਜਿਹੇ, ਉਹ ਹੋਰ ਜ਼ਿਆਦਾ ਮਹਿੰਗੇ ਸੀਗੇ ਟਾਇਰ, ਠੀਕ ਹੈ, ਉਹ ਫਰਕ ਆ ਜਾਣਾ। ਅਤੇ ਖਾਨ ਬਾਈ ਹੁਣ ਅਗਲੇ ਬੰਨੇ ਗੱਲ ਆ ਜਾਂਦੀ ਹੈ ਵੀ ਆਪਾਂ ਸਟਾਰਟਿੰਗ ਜੀਪ ਆਪਾਂ ਨੋਰਮਲ ਓਰੀਜਨਲ ਲੁੱਕ ਦੇ ਵਿੱਚ, ਕਿਉਂਕਿ ਓਰੀਜਨਲ ਤਾਂ ਆਉਂਦੀਆਂ ਨਹੀਂ, ਜਿਸ ਆਪਾਂ ਤਿਆਰ ਹੀ ਕਰਦੇ ਹਾਂ, ਤਿਆਰ ਵੀ ਬਾਈ ਤੁਹਾਨੂੰ ਦੱਸ ਦਿੰਦਾ ਮੈਂ ਕੀ ਕਰਦੇ ਆ ਇਹ, ਲਾਈਕ ਇਹਦੇ ਵਿੱਚ ਚੈਸੀ ਪੁਰਾਣੀ ਹੁੰਦੀ ਹੈ, ਠੀਕ ਹੈ, ਇੰਜਨ ਪੁਰਾਣੇ ਹੁੰਦੇ ਆ, ਬਾਕੀ ਸ਼ੈੱਲ ਸਾਰਾ ਨਵਾਂ ਹੁੰਦਾ A to Z, ਉਹ ਇਹ ਪੁਰਾਣਾ ਨਹੀਂ ਵਰਤਦੇ, ਪੁਰਾਣਾ ਯੂਜ਼ ਨਹੀਂ ਕਰਦੇ, ਸਾਰਾ ਨਵਾਂ ਬਣਾਉਂਦੇ ਆ, ਅਸੈਸਰੀ ਸਾਰੀ ਨਵੀਂ ਹੁੰਦੀ ਆ, ਟਾਇਰਸ ਨਵੇਂ ਹੁੰਦੇ ਆ, ਜਿਹੜੀਆਂ ਚੀਜ਼ਾਂ ਕਿ ਲੱਗਦੀਆਂ ਉਹ ਲੱਗਦੀਆਂ ਵੀ ਇਹ ਹੁਣ ਦੁਬਾਰਾ ਯੂਜ਼ ਨਹੀਂ ਹੋਣੇ, ਉਹ ਸਾਰੀਆਂ ਨਵੀਆਂ ਹੁੰਦੀਆਂ, ਇੱਦਾਂ ਹੀ ਹੁੰਦਾ ਖਾਨ ਬਾਈ? ਹਾਂਜੀ ਹਾਂਜੀ, ਤੇ ਇਹ ਚੀਜ਼ ਹੁੰਦੀ ਹੈ। ਤੇ ਅਗਲੇ ਬੰਨੇ ਹੁਣ ਗੱਲ ਆ ਜਾਵੇ ਕਿ ਲਾਈਕ ਵੀ ਜਿੱਦਾਂ ਹੁਣ ਗੱਲ ਆ ਜਾਵੇ ਕਿ ਇਹਨੂੰ ਹੁਣ ਤਿਆਰ ਕਰਦੇ ਨੂੰ ਆਪਾਂ 2 ਮਹੀਨੇ ਲੱਗ ਜਾਂਦੇ ਆ, ਹੈ ਨਾ, ਤੇ ਜਿਹੜੀ ਹੁਣ ਓਰੀਜਨਲ ਲੁੱਕ 'ਚ ਵਿੱਲੀ ਜੀਪ ਹੈ ਪਤਲੇ ਟਾਇਰਾਂ ਦੇ ਨਾਲ, ਹੈ ਨਾ, ਉਹ ਕਿੰਨੇ 'ਚ ਤਿਆਰ ਕਰ ਦਿੰਦੇ ਹਾਂ ਆਪਾਂ ਡੀਜ਼ਲ ਇੰਜਨ ਦੇ ਨਾਲ? ਡੀਜ਼ਲ ਇੰਜਨ ਬਲੈਰੋ ਨਾਲ 4.5 lakh ਤੋਂ ਸ਼ੁਰੂ ਕਰਦੇ, 4.5 ਤੋਂ ਸ਼ੁਰੂ ਕਰਦੇ ਆ ਉਹਨੂੰ, ਟੋਇਟਾ 3C ਇੰਜਨ ਮੰਗਦਾ ਤਾਂ ਫਿਰ ਉਹ ਇੰਜਨਾਂ, ਚਲੋ ਵੇਰੀਏਸ਼ਨ ਆਪਾਂ ਪਹਿਲਾਂ ਕਲੀਅਰ ਕਰਤੀ ਆ ਵੀ ਉਹ ਫਰਕ ਪੈ ਜਾਣਾ, ਹੈ ਨਾ, ਤੇ ਉਹਨੂੰ ਕਿੰਨਾ ਕੁ ਟਾਈਮ? 2 ਮਹੀਨੇ? ਹਾਂ ਜੀ, ਉਹਨੂੰ ਟਾਈਮ 2 ਮਹੀਨੇ, 2 ਮਹੀਨੇ ਲੱਗਦੇ, ਬਾਕੀ ਰੰਗ ਚੇਂਜ ਚੂੰਜ ਕਿਸੇ ਨੇ ਕੋਈ ਕਰਾਉਣਾ ਉਹ ਕੋਈ ਫਰਕ ਨਹੀਂ, ਉਹਦਾ ਕੋਈ ਫਰਕ ਨਹੀਂ, ਉਹ ਕਸਟਮਰ ਸਾਨੂੰ ਦੱਸ ਦੇ ਪਹਿਲਾਂ ਹੀ ਦੱਸ ਦੇਵੇ ਜਿਵੇਂ ਜਿਵੇਂ ਗੱਡੀ ਤਿਆਰ ਹੁੰਦੀ ਉਹਦਾ ਕਸਟਮਰ ਸਾਨੂੰ ਦੱਸ ਦੇਣਾ, ਜਿਹੜੀ ਵੀ ਕੋਈ ਚੀਜ਼ ਚੇਂਜਸ ਵੀ ਕਰਨੀ ਆ ਤਾਂ ਠੀਕ ਹੈ, ਇਦਾਂ ਹੋ ਜਾਊਗਾ, ਹਾਂ ਉਦਾਂ ਕਰ, ਠੀਕ ਹੈ। ਇਹ ਚੀਜ਼ ਹੋ ਗਈ ਬਈ, ਅਗਲੇ ਬੰਨੇ ਹੁਣ ਖਾਨ ਬਈ ਕਿਸੇ ਨੇ ਆਰਡਰ ਦੇਣਾ ਤੁਹਾਨੂੰ, ਹੈ ਨਾ, ਮੰਨ ਲਓ ਕਿਸੇ ਨੇ ਇਹੀ ਆਪਣੇ ਕੋਲ ਹੌਟ ਰੋਡੀ ਤਿਆਰ ਕਰਾਉਣੀ ਹੈ ਜਾਂ ਵਿਲੀਜ਼ ਕਰਾਉਣੀ ਹੈ ਜਾਂ ਕੁਛ ਵੀ ਕਰਾਉਣਾ, ਉਹ ਤੁਹਾਡਾ ਕੀ ਪ੍ਰੋਸੀਜਰ ਹੁੰਦਾ, ਤੁਸੀਂ ਕਿੰਨੇ ਕੁ ਪੈਸੇ ਐਡਵਾਂਸ ਲੈਂਦੇ ਹੋ ਅਤੇ ਕੀ ਸਿਸਟਮ ਹੁੰਦਾ? ਉਹਦਾ ਸਿਸਟਮ ਇਹ ਜੀ, ਮੰਨ ਕੇ ਚੱਲੋ ਕਿ ਕਸਟਮਰ ਦੀ ਇੱਛਾ ਜੀ 50,000 ਪਾਉਣਾ, 50 ਪਾ ਦਿਓ, 1 lakh ਪਾਉਣਾ 1 lakh ਪਾ ਦਿਓ, ਪਰ ਜਦੋਂ ਇਹ ਜਦੋਂ ਕੰਮ ਸ਼ੁਰੂ ਕਰ ਦਿੱਤਾ ਗਾ ਤਾਂ 15 ਦਿਨਾਂ ਬਾਅਦ ਅਸੀਂ ਜਦੋਂ ਪੇਮੈਂਟ ਦੀ ਜਿਵੇਂ ਲੋੜ ਪੈਣੀ ਉਦੋਂ ਪੇਮੈਂਟ ਲੈਣੀ ਹੈ ਕਸਟਮਰ, ਉਹਦੇ ਨਾਲ ਨਾਲ ਲਈ ਜਾਣੀ ਹੈ ਜੀ, ਮੰਨ ਕੇ ਚੱਲੋ ਕਿ 3 ਤੋਂ 3.5 lakh ਰੁਪਏ ਦੀ ਅੱਧੀ ਪੇਮੈਂਟ ਲੈ ਲੈਣੀ ਹੌਲੀ ਹੌਲੀ ਲੈ ਲੈਣੀ, ਅਤੇ ਬਾਕੀ ਫਾਈਨਲਾਈਜ਼ਿੰਗ? ਹਾਂਜੀ, ਬਾਕੀ ਗੱਡੀ ਜੇ ਕੰਪਲੀਟ ਹੋ ਗਈ ਉਸ ਤੋਂ ਡਿਲੀਵਰੀ ਟਾਈਮ ਸਾਰੀ ਪੇਮੈਂਟ ਲੈਣੀ ਹੁੰਦੀ ਹੈ, ਠੀਕ ਹੈ। ਇਹ ਵੀ ਚੀਜ਼ ਬਾਈ ਤੁਹਾਨੂੰ ਕਲੀਅਰ ਕਰਤੀ ਤਾਂ ਕਰਕੇ, ਬਾਕੀ ਤੁਸੀਂ ਉਹ ਡਿਸਕਸ ਕਰ ਲਿਓ ਫੋਨ ਦੇ ਉੱਤੇ, ਬਾਈ ਦੇ ਨੰਬਰ ਚੱਲ ਰਹੇ ਨੇ, ਸਾਰੀ ਇਨਫੋਰਮੇਸ਼ਨ ਤੁਹਾਨੂੰ ਉੱਥੋਂ ਮਿਲ ਜੂਗੀ। ਅਤੇ ਖਾਣ ਬਾਈ ਲਾਈਕ ਵੀ ਹੁਣ ਉਹ ਜਿਹੜੀ ਜੀਪ ਹੈ ਬਾਹਰ ਜਾਣੀ ਹੈ, ਹੈ ਨਾ, ਅਤੇ ਉਹਦੇ ਵਾਸਤੇ ਕੋਈ ਸਪੈਸ਼ਲ ਵੀ ਗੱਡੀ 'ਚ ਪਾਉਣਾ ਪੈਂਦਾ ਜਾਂ ਉਹਨੂੰ ਸਪੈਸ਼ਲ ਵੀ ਤਿਆਰ ਕਰਨਾ ਪੈਂਦਾ, ਉਹ ਤਾਂ ਮਹਿੰਗੀ ਹੋ ਜਾਂਦੀ ਹੈ ਜਾਂ ਕੀ ਹੁੰਦਾ? ਨਹੀਂ, ਉਹ ਕਸਟਮਰ ਹੁੰਦਾ ਜੀ, ਉਹ ਕਸਟਮਰ ਨੇ ਜਿੰਨਾ ਅਗਲਾ ਕਹਿੰਦਾ ਬਾਹਰ ਲਿਆਉਣ ਵਾਸਤੇ ਇਹ ਕਰ ਦਿਓ, ਫਿਰ ਉਹਦੇ ਜੀਪ ਹੈ ਨਾ, ਹੁਣ ਉਹਦੀ ਕੈਨੇਡਾ ਜਾਣੀ ਹੈ, ਹੈ ਨਾ, ਉਹ ਆਪਣੇ ਹਰਜੀਤ ਬਾਈ ਦੀ ਹੈ ਅਤੇ ਵਿਕਟੋਰੀਆ ਜਿੱਦਾਂ ਜਾਣੀ ਹੈ, ਉਹ ਵਿਕਟੋਰੀਆ ਬਾਈ ਉਹ ਗੱਡੀ ਜਾਣੀ ਹੈ ਕੈਨੇਡਾ ਦੇ ਵਿੱਚ, ਅਤੇ ਇੱਥੇ ਜਾਣ ਦਾ ਇਹਨੂੰ ਕਿੰਨਾ ਕੁ ਖਰਚਾ ਆਜੂਗਾ ਵੈਸੇ? ਇਹਦਾ ਜਾਣ ਦਾ ਮੰਨ ਕੇ ਚੱਲੋ ਵੀ ਇੱਕ ਮੰਨ ਮੋਟਾ ਮੋਟਾ ਐਸਟੀਮੇਟ 4 to 4.5 lakh, 4 to 4.5 lakh ਸਿੰਗਲ ਜੀਪ ਦਾ, ਜੇ ਆਪਾਂ ਨੂੰ ਖੋਲ ਕੇ ਭੇਜ ਦਿੰਦਾ ਥੋੜ੍ਹਾ ਬਹੁਤਾ ਰੇਟ ਘੱਟ ਵੀ ਜਾਂਦਾ, ਘੱਟ ਵੀ ਜਾਊਗਾ, ਠੀਕ ਹੈ, ਮੌਕੇ ਡਿਪੈਂਡ ਕਰਦਾ ਕੀ ਰੇਟ ਚੱਲੀ ਜਾਂਦਾ, ਇਹ ਚੀਜ਼ ਇੱਕ ਹੈਗੀ ਹੈ। ਬਾਕੀ ਚਲੋ ਟਾਈਮ 'ਤੇ ਡਿਪੈਂਡ ਵੀ ਕਰੂਗਾ ਵੀ ਕਿੰਨੀ ਕਿੱਦਾਂ ਕਿੱਦਾਂ ਹੈਗਾ, ਅਤੇ ਇਹ ਚੀਜ਼ ਹੈਗੀ। ਅਤੇ ਬਾਈ ਹੁਣ ਜਿਹੜੀ ਮੇਨ ਗੱਲ ਅਗਲੇ ਬੰਨੇ ਆ ਜਾਂਦੀ ਆ ਵੀ ਇਹ ਸਾਰਾ ਸੀਗਾ ਸਿਸਟਮ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਤੀ, ਫਿਰ ਵੀ ਕਿਸੇ ਦੀ ਕੋਈ ਇਨਕੁਆਇਰੀ ਜਾਂ ਡਿਟੇਲ ਹੋਵੇ ਕਾਲ ਕਰ ਲਿਓ, ਅਤੇ ਬਹੁਤ ਹੀ ਵਧੀਆ ਲੱਗਿਆ ਖਾਨ ਬਾਈ। ਅਤੇ ਇੱਕ ਗੱਲ ਇਹ ਵੀ ਦੱਸ ਦਿਓ ਵੀ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਦੇ ਆ ਅਤੇ ਕਿਸ ਨਾਮ ਨਾਲ, ਦੁਬਾਰਾ ਦੱਸ ਦਿਓ ਨਾਮ ਜੀ। ਸਾਡਾ ਹੈਗਾ ਖਾਨ ਬ੍ਰਦਰ ਮੋਡੀਫਾਈਡ ਜੀਪਸ ਦੇ ਨਾਮ ਪਰ ਆਈ, ਠੀਕ ਹੈ ਜੀ, ਅਤੇ ਉਹ ਸੁਬਾਹ ਤਾਂ ਅਸੀਂ 10 ਤੋਂ ਸ਼ਾਮੀ 7 ਵਜੇ ਤੱਕ ਅਵੇਲੇਬਲ ਹੁੰਦੇ ਆ। ਬਾਕੀ ਇਹਨਾਂ ਨੂੰ ਵੀ ਇਹਨਾਂ ਦੇ ਚੈਨਲ ਦੇ ਉੱਤੇ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ। ਅਤੇ ਇਹ ਸੀਗੇ ਬਾਈ ਸਾਰਾ ਸਾਰਾ ਵਲੋਗ, ਅਤੇ ਬਾਕੀ ਤੁਸੀਂ ਖਾਨ ਬਾਈ ਨੂੰ ਕਰ ਸਕਦੇ ਹੋ ਫੋਨ ਕਿਸੇ ਵੀ ਇਨਕੁਆਇਰੀ ਲਈ। ਖਾਨ ਇਹ ਮਾਡਲ ਬਹੁਤ ਸੋਹਣਾ ਸੱਚੀ ਤਿਆਰ ਹੋਇਆ, ਥੈਂਕ ਯੂ ਸੋ ਮੱਚ ਕਿ ਇੱਦਾਂ ਦਾ ਕੰਟੈਂਟ ਬਣਾਉਂਦੇ ਹੋ, ਤਾਂ ਵਿਊਜ਼ ਨੂੰ ਦੇਖਣ ਨੂੰ ਮਿਲਦਾ, ਅਤੇ ਕਿਉਂਕਿ ਇੰਡੀਆ 'ਚ ਵੀ ਇਹ ਚੀਜ਼ਾਂ ਅਵੇਲੇਬਲ, ਤੁਸੀਂ ਖਾਨ ਕੋਲ ਤਿਆਰ ਕਰਾ ਸਕਦੇ ਹੋ। ਅਤੇ ਚੈਨਲ ਜ਼ਰੂਰ ਫੋਲੋ ਕਰ ਲਿਓ, ਇੱਦਾਂ ਦੇ ਹੋਰ ਅਪਡੇਟਸ ਲਈ ਮੈਂ ਪਾਉਂਦਾ ਰਹਿੰਦਾ। ਅਤੇ ਇੰਸਟਾਗ੍ਰਾਮ 'ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਦੇ ਅੰਡਰਸਕੋਰ ਕਰਨ ਦੇ ਨਾਮ ਦੇ ਉੱਤੇ ਛੇਤੀ ਅਪਡੇਟਸ ਆ ਜਾਂਦਾ। ਅਤੇ ਮਿਲਦੇ ਹਾਂ ਹੋਰ ਇੱਦਾਂ ਨਵੇਂ ਵਲੌਗ ਲੈ ਕੇ। ਬਾਏ, ਟੇਕ ਕੇਅਰ।